जस पंजाबी देखते हुए सारे दर्शकों मेरे वालों प्यार भरी सत श्री अकाल स्वागत प्रोग्राम अज का मुद्दा दे विच मैं तुहाडी होस्ट आशमिता लाइव तुहाडे नाल अज हाजिर होए हां ते तुसी भी साडे नाल जरूर कनैक्ट करो जुड़ो अपने विचार साडे नाल सांझे करो सब तो पहले तो आई होप सारिआं दा वीकेंड वधिया रहा है मदरस डे तुसी वधिया तरीके नाल मनाया ते अपनी मावां नूं खूब प्यार दिता खूब वधिया जे गिफ्ट्स दिते बट वंस अगेन इट्स मंडे खूब सारी खबरां इस वीकेंड निकलियां कुछ चंगियां कुछ माड़ियां करंट इवेंट्स एंड जो अप टू डेट न्यूज़ है ओदी भी गल करांगे दो तीन वड्डी चीज़ां हैगियां जिन्हां बारे आने वाले दिनों दे विच मैं तुहानू होर इन डेप्थ डिस्कशन ते जानकारी प्रोवाइड करांगी जो इस वीकेंड खास करके यूनाइटेड स्टेट्स विच हुईआं भावें ओ कलोनियल पाइपलाइन दी हैकिंग रैनसमवेयर दी गल होए या जिस तरह तुसी हुणे टू द पॉइंट विच देखिआ जो टिकरी बॉर्डर तो horrible news निकल रही है एक 25 साल की कुड़ी की जिहदी डैथ हुई कोविड करके सैक्शुअल असॉल्ट एलीगेशनस उहदे प्यो ने दर्ज कराईआं सो इन सारी चीज़ों की होर इनडैप्थ गल करांगे बट अज इस प्रोग्राम दे विच मैं तुहानू थोड़ा जिहा पिछे लैके जाना चाहनी हाँ यूनाइटेड स्टेट्स दे विच जनवरी 6th नू हुई सी एक रायट इत्थे दी कैपिटल दे विच आई नो आपां काफ़ी इस चीज़ नू कवर कर चुके हाँ एंड इहदी गल हुण काफ़ी पुरानी जी हो गई है बट मैं इस चीज़ नू अज एक बारी फिर तुहाडे नाल पेश कर रही हाँ बिकॉज जो उस दिन होया जो ये रायट्स जनवरी 6th यूनाइटेड स्टेट्स की कैपिटल वाशिंगटन DC दे विच होए जिहदी फुटेज तुसी देख सकते हो कर्टसी ऑफ वक वक अमेरिकन न्यूज़ आउटलेट्स इस रायट की अज की सिग्निफिकेंस हैगी इहदी सिग्निफिकेंस ये आ कि अज भी ये जो रायट्स हैं रिपब्लिकन पार्टी दे विच एक दरार पा रहे हैं पिछले हफ्ते भी फ्राइडे नू थोड़े जिहे दी आपां गल कीती सी बिकॉज पिछले हफ्ते दो तीन वड्डी हैडलाइनस इहो जी निकलियां कि रिपब्लिकन पार्टी दे विच किस तरह दा डिविजन आ रहा है इन रायट्स नू लै के ते इन रायट्स दा जो कारण सीगा ਉਹ ਤੁਸੀਂ ਕਹਿ ਲਓ ਪ੍ਰੀਟੀ ਡਿਫੀਨਿਟਿਵਲੀ ਇਹ ਰਾਇਟਸ ਇਸ ਕਰਕੇ ਹੋਏ ਬਿਕੋਜ਼ ਪ੍ਰੈਜ਼ੀਡੈਂਟ ਟਰੰਪ ਇਲੈਕਸ਼ਨ ਨਹੀਂ ਜਿੱਤੇ ਪ੍ਰੈਜ਼ੀਡੈਂਟ ਟਰੰਪ ਇਲੈਕਸ਼ਨ ਨਹੀਂ ਜਿੱਤੇ ਅਤੇ ਉਹਨਾਂ ਦੇ ਸਪੋਰਟਰਸ ਕੈਪੀਟਲ ਵਿੱਚ ਆਏ ਅਤੇ ਉਹਨਾਂ ਨੇ ਇਹੋ ਜਿਹੀ ਅਹਿੰਸਾ ਉੱਥੇ ਕੀਤੀ ਐਂਡ ਇਨ ਰਾਇਟਸ ਦੇ ਵਿੱਚ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੀ ਹਾਂ ਪੰਜ ਲੋਕਾਂ ਦੀ ਜਾਨ ਵੀ ਗਈ ਜਾਨ ਲੇਵੇ ਰਾਇਟਸ ਹੋਏ ਇਨ ਰਾਇਟਸ ਦੇ ਵਿੱਚ ਜੋ ਕੁਛ ਡਿਸੀਜ਼ਡ ਹਨ ਉਹ ਕੈਪੀਟਲ ਪੁਲਿਸ ਸੀਗੇ ਪੁਲਿਸ ਆਫਿਸਰਸ ਵੀ ਵਿਕਟਮਸ ਦੇ ਵਿੱਚ ਸ਼ਾਮਿਲ ਸੀਗੇ ਬਟ ਪੁਆਇੰਟ ਇਜ਼ ਇੱਕ ਵਾਰੀ ਫਿਰ ਅੱਜ ਆਪਾਂ ਇਹਨਾਂ ਦੀ ਗੱਲ ਕਿਉਂ ਕਰ ਰਹੇ ਹਾਂ ਜਿਸ ਤਰ੍ਹਾਂ ਪਿਛਲੇ ਤੁਹਾਨੂੰ ਦੱਸਿਆ ਸੀ ਕਿ ਰਿਪਬਲਿਕਨ ਪਾਰਟੀ ਦੇ ਵਿੱਚ ਲਿਜ ਚੇਨੀ ਜੋ ਕਿ ਅਗਰ ਤੁਹਾਨੂੰ ਨਹੀਂ ਪਤਾ ਹੋਏ ਇੱਕ ਲੈਗਸੀ ਪੋਲੀਟੀਸ਼ੀਅਨ ਹੈਗੀ ਉਹਦੇ ਫਾਦਰ ਡਿਕ ਚੇਨੀ ਸੀਗੇ ਫੋਰਮਰ ਵਾਈਸ ਪ੍ਰੈਜ਼ੀਡੈਂਟ ਅੰਡਰ ਜੋਰਜ ਡਬਲਿਊ ਬੁਸ਼ ਉਹਨਾਂ ਦੀ ਬੇਟੀ ਲਿਜ ਚੇਨੀ ਕਾਂਗਰਸ ਦੇ ਵਿੱਚ ਨੰਬਰ 3 ਸਭ ਤੋਂ ਪਾਵਰਫੁਲ ਰਿਪਬਲਿਕਨ ਅੱਜ ਦੀ ਡੇਟ ਦੇ ਵਿੱਚ ਹੈਗੀ ਅਤੇ ਲਿਜ ਚੇਨੀ ਨੇ ਇੱਕ ਬਿਆਨ ਦਿੱਤਾ ਕਿ ਜੋ ਪ੍ਰੈਜ਼ੀਡੈਂਟ ਟਰੰਪ ਦਾ ਇਹ ਐਲਾਨ ਹੈ ਕਿ ਇਹ ਇਲੈਕਸ਼ਨ ਲੈਜਿਟੀਮੇਟ ਨਹੀਂ ਸੀਗਾ ਇਲੈਕਸ਼ਨ ਦੇ ਰਿਜ਼ਲਟਸ ਸਹੀ ਨਹੀਂ ਸਨ ਕਿ ਇਲੈਕਸ਼ਨ ਉਹਨਾਂ ਨੇ ਐਕਚੁਅਲੀ ਉਹ ਜਿੱਤ ਗਏ ਸੀ ਬਟ ਉਹਨਾਂ ਤੋਂ ਖੋਇਆ ਗਿਆ ਸੀ ਉਹ ਬਿਆਨ ਗਲਤ ਹੈ ਉਸ ਬਿਆਨ ਕਾਰਨ ਕਰਕੇ ਇਹੋ ਜਿਹੇ ਰਾਇਟਸ ਹੋਏ ਹਨ ਇਹੋ ਜਿਹੇ ਰਾਇਟਸ ਹੋਰ ਵੀ ਹੋ ਸਕਦੇ ਇਹੋ ਜਿਹੀ ਅਹਿੰਸਾ ਹੋ ਸਕਦੀ ਹੈ ਅਤੇ ਉਸ ਬਿਆਨ ਤੋਂ ਬਾਅਦ ਰਿਪਬਲਿਕਨ ਪਾਰਟੀ ਨੇ ਕਾਫੀ ਇਹੋ ਜਿਹੀ ਮੂਵਮੈਂਟਸ ਕੀਤੀ ਕਿ ਲਿਜ਼ ਚੇਨੀ ਨੂੰ ਕੱਢ ਦਿੱਤਾ ਜਾਏ ਆਪਣੀ ਪੋਜੀਸ਼ਨ ਤੋਂ ਇਨਫੈਕਟ ਅੱਜ ਮੈਂ ਤੁਹਾਡੇ ਨਾਲ ਇਹ ਸਟੋਰੀ ਇਸ ਕਰਕੇ ਲੈ ਕੇ ਆ ਰਹੀ ਹਾਂ ਬਿਕੋਜ਼ ਅੱਜ ਰਿਪਬਲਿਕਨ ਪਾਰਟੀ ਦੇ ਤੁਸੀਂ ਕਹਿ ਲਓ ਨੁਮਾਇੰਦੇ ਉਹਨਾਂ ਨੇ ਇਹ ਵੀ ਅਨਾਊਂਸ ਕੀਤਾ ਕਿ ਲਿਜ਼ ਚੇਨੀ ਦੀ ਰਿਪਲੇਸਮੈਂਟ ਕੌਣ ਹੋਏਗੀ ਇੱਕ ਬਿਲਕੁਲ ਟਰੰਪ ਸਟਾਈਲ ਨਿਊਯਾਰਕ ਤੋਂ ਕਾਂਗਰਸ ਵੂਮੈਨ ਲੀਜ਼ ਸਟੈਫਨਿਕ ਸੋ ਇਹ ਚੀਜ਼ ਇੰਨੀ ਬੋਲਡਲੀ ਕਰਨੀ ਬਹੁਤ ਵੱਡੀ ਡੀਲ ਹੈ ਐਂਡ ਇੱਕ ਵਾਰੀ ਫਿਰ ਯੂ ਨੋ ਮੈਂ ਤੁਹਾਨੂੰ ਇਹ ਵੀਡੀਓ ਇਸ ਕਰਕੇ ਦਿਖਾ ਰਹੀ ਹਾਂ ਬਿਕੋਜ਼ ਸਾਡੇ ਇਸ ਚੈਨਲ 'ਤੇ ਲਗਾਤਾਰ ਇੰਡੀਆ 'ਤੇ ਵੀ ਅਤੇ US ਦੀ ਵੀ ਅਤੇ ਵੱਖ ਵੱਖ ਦੁਨੀਆ 'ਤੇ ਜਿੱਥੇ ਵੀ ਸਾਡੀ ਕਮਿਊਨਿਟੀ ਵੱਸਦੀ ਹੈ ਉਹਨਾਂ ਦੀ ਕਵਰੇਜ ਪ੍ਰੋਵਾਈਡ ਹੁੰਦੀ ਹੈ ਇੰਡੀਆ ਦੇ ਵਿੱਚ ਜਦੋਂ ਇਲੈਕਸ਼ਨਸ ਹੁੰਦੇ ਖਾਸ ਕਰਕੇ ਰੀਸੈਂਟਲੀ ਬੰਗਾਲ ਦੇ ਇਲੈਕਸ਼ਨਸ ਹੋਏ ਉੱਥੇ ਇਹੋ ਜਿਹੀ ਅਹਿੰਸਾ ਇਹੋ ਜਿਹੇ ਰਾਇਟਸ ਇਹੋ ਜਿਹੀ ਮਤਲਬ ਤੁਸੀਂ ਕਹਿ ਲਓ ਵਾਇਲੈਂਸ ਅਤੇ ਡੈਥ ਵੇਖਣਾ
आई डोंट थिंक किसी नूं इन्ना सरप्राइज करदा है, बट यूनाइटेड स्टेट्स दे विच ए चीज़ इन्नी वड्डे लैवल ते होनी, ते जिस तरह तुसीं देख सकदे हो पुलिस उत्थे खड़ी है, पुलिस क्यों नहीं इन्हां नूं रोक रही। यूनाइटेड स्टेट्स दी कैपिटल दे विच जदों इहो जिहा मॉब आ जांदा है ते पुलिस होर क्यों नहीं कोशिश करदी इन्हां नूं रोकण दी, ते इह मॉब उत्थे पहुँचदा क्यों है, कौन इन्हां नूं लरकारदा है ते कहिंदा कि तुसीं उत्थे जाओ, ਤੁਸੀਂ ਇਹ ਇਲੈਕਸ਼ਨ ਜੋ ਇਲੈਕਸ਼ਨ ਨਹੀਂ ਸਹੀ ਨਹੀਂ ਸੀਗਾ ਇਹਦੇ ਖਿਲਾਫ ਖੜੋ, ਇਹਦੇ ਖਿਲਾਫ ਤੁਸੀਂ ਲੜੋ, ਕੌਣ ਇਹੋ ਜਿਹੀ ਚੀਜ਼ਾਂ ਕਹਿੰਦਾ ਹੈ। ਪ੍ਰੈਜ਼ੀਡੈਂਟ ਟਰੰਪ ਜਨਵਰੀ 5th ਨੂੰ ਇੱਕ ਰੈਲੀ ਰੱਖਦੇ ਹੈ, ਸਟਾਪ ਦ ਸਟੀਲ ਰੈਲੀ, ਉਹ ਰੈਲੀ ਦਾ ਨਾਮ ਹੀ ਉਹਨਾਂ ਨੇ ਇਹੋ ਜਿਹਾ ਰੱਖਿਆ ਕਿ ਇਹ ਜੋ ਇਲੈਕਸ਼ਨ ਹੈ ਜੋ ਮੇਰੇ ਤੋਂ ਚੋਰੀ ਹੋਇਆ ਹੈ, ਇਸ ਤੁਸੀਂ ਕਹਿ ਲਓ ਇਲੈਕਸ਼ਨ ਦਾ ਜੋ ਸਟੀਲ ਹੈਗਾ ਇਹਨੂੰ ਰੋਕਣ ਲਈ ਉਹ ਲੋਕਾਂ ਨੂੰ ਇਕੱਠੇ ਕਰਦੇ ਹੈ, ਅਤੇ ਅਗਲੇ ਦਿਨ ਇੱਕ ਫਿਰ ਉਹ ਰੈਲੀ ਰੱਖਦੇ ਹੈ ਜਿਹਦੇ ਵਿੱਚ ਉਹਨਾਂ ਦੇ ਡਿਫੈਂਸ ਦੇ ਵਿੱਚ ਉਹ ਇਹ ਕਹਿੰਦੇ ਕਿ ਤੁਸੀਂ ਪੀਸਫੁਲੀ ਪ੍ਰੋਟੈਸਟ ਕਰੋ, ਬਟ ਕੁਛ ਸਮੇਂ ਬਾਅਦ ਹੀ ਕੁਛ ਪਲ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਹਨਾਂ ਦੇ ਸਪੋਰਟਰਸ ਉਹਨਾਂ ਦੇ ਝੰਡਿਆਂ ਦੇ ਨਾਲ ਕੈਪੀਟਲ ਵਿੱਚ ਘੁਸ ਕੇ ਤੋੜ ਫਾੜ ਕਰਦੇ ਹੈ। ਦਿਸ ਇਜ਼ ਦ ਯੂਨਾਈਟਿਡ ਸਟੇਟਸ ਕੈਪੀਟਲ ਗਾਈਜ਼, ਆਈ ਮੀਨ ਦਿਸ ਇਜ਼ ਤੁਸੀਂ ਕਹਿ ਲਓ ਯੂ ਨੋ ਇਸ ਕੰਟਰੀ ਦੀ ਸਭ ਤੋਂ ਸੀਕ੍ਰੇਟ ਪਲੇਸ, ਇਸ ਗਵਰਨਮੈਂਟ ਦਾ ਜੋ ਮਤਲਬ ਸੈਂਟਰ ਹੈਗਾ ਉੱਥੇ ਇਹੋ ਜਿਹੀ ਚੀਜ਼ਾਂ ਹੋਣਾ, ਇਟਸ ਵੈਰੀ ਸ਼ਾਕਿੰਗ। ਇੱਕ ਵਾਰੀ ਫਿਰ ਇਸ ਚੈਨਲ 'ਤੇ ਕਵਰੇਜ ਇਸ ਇਵੈਂਟ ਨੂੰ ਲੈ ਕੇ ਹੋਈ ਹੈ, ਬਟ ਅੱਜ ਆਪਾਂ ਇਸ ਇਵੈਂਟ ਦੀ ਇਸ ਕਰਕੇ ਗੱਲ ਕਰ ਰਹੇ ਹਾਂ ਬਿਕੋਜ਼ ਇੱਕ ਵਾਰੀ ਫਿਰ ਪ੍ਰੈਜ਼ੀਡੈਂਟ ਟਰੰਪ ਇਸ ਚੀਜ਼ ਨੂੰ ਲੈ ਕੇ ਕਾਫੀ ਵੋਕਲ ਹੋ ਰਹੇ ਹਨ। ਈਵਨ ਦੋ ਟਵਿੱਟਰ ਨੇ ਉਹਨਾਂ ਨੂੰ ਬੈਨ ਕਰਤਾ, ਫੇਸਬੁੱਕ ਨੇ ਵੀ ਉਹਨਾਂ ਨੂੰ ਬੈਨ ਕਰਤਾ, ਫੇਸਬੁੱਕ ਨੇ ਇਨਫੈਕਟ ਇਹ ਵੀ ਕਿਹਾ ਕਿ 6 ਹੋਰ ਮਹੀਨਿਆਂ ਲਈ ਉਹਨਾਂ ਨੂੰ ਐਕਟਿਵ ਅਕਾਊਂਟ ਨਹੀਂ ਦਿੱਤਾ ਜਾਊਗਾ, ਐਂਡ ਇਹ ਚੀਜ਼ ਹਾਲੇ ਪੈਂਡਿੰਗ ਰਿਵਿਊ ਦੇ ਵਿੱਚ ਹੈਗੀ। ਉਸ ਤੋਂ ਬਾਵਜੂਦ ਪ੍ਰੈਜ਼ੀਡੈਂਟ ਟਰੰਪ ਨੇ ਰੀਸੈਂਟਲੀ ਆਪਣੀ ਆਪ ਦੀ ਵੈਬਸਾਈਟ ਲਾਂਚ ਕੀਤੀ ਜਿਹਦੇ 'ਚ ਉਹ ਜਾ ਕੇ ਡਾਇਰੈਕਟਲੀ ਲੋਕਾਂ ਦੇ ਨਾਲ ਕਮਿਊਨੀਕੇਟ ਕਰਦੇ ਹਨ। ਇੱਕ ਵਾਰੀ ਫਿਰ ਉਹਨਾਂ ਨੇ ਇਹ ਚੀਜ਼ਾਂ ਨੂੰ ਫਿਰ ਦੁਹਰਾਉਣਾ ਸ਼ੁਰੂ ਕਰਤਾ ਹੈ ਕਿ ਇਹ ਇਲੈਕਸ਼ਨ ਮੇਰੇ ਤੋਂ ਮਤਲਬ ਅਨਜਸਟੀਫਾਈਡਲੀ ਲਿੱਤਾ ਗਿਆ ਸੀ, ਇਹ ਇਲੈਕਸ਼ਨ ਦੇ ਰਿਜ਼ਲਟਸ ਸਹੀ ਨਹੀਂ ਹਨ। ਇਨਫੈਕਟ ਕੁਛ ਇਹੋ ਜਿਹੀ ਸਟੇਟਸ ਵੀ ਹੈਗੀਆਂ ਜਿੱਥੇ ਉਹਨਾਂ ਨੇ ਰੀਕਾਊਂਟ ਐਫਰਟਸ ਫਿਰ ਸ਼ੁਰੂ ਕਰਤੀਆਂ, ਖਾਸ ਕਰਕੇ ਐਰੀਜ਼ੋਨਾ ਦੇ ਵਿੱਚ ਜੋ ਉੱਥੇ ਦੀ ਇਲੈਕਸ਼ਨ ਕਮਿਸ਼ਨ ਹੈਗੀ ਉਹਨਾਂ ਨੇ ਤਾਂ ਇਹ ਵੀ ਕਿਹਾ ਹੈ ਕਿ ਇਹ ਜੋ ਰੀਕਾਊਂਟ ਦੀ ਐਫਰਟਸ ਹਨ ਇਹ ਮਤਲਬ ਇੱਕ ਕੰਸਪੀਰੇਸੀ ਥਿਊਰੀ ਦੀ ਤਰ੍ਹਾਂ ਚੱਲ ਰਹੀ ਆ ਕਿ ਰੀਕਾਊਂਟ ਜੋ ਬੈਲਟਸ ਹੈਗੇ ਉਹਨਾਂ ਨੂੰ ਟੈਸਟ ਕੀਤਾ ਜਾ ਰਿਹਾ ਬੈਂਬੂ ਫਾਈਬਰਸ ਲਈ, ਬਿਕੋਜ਼ ਕੋਈ ਲੋਕ ਇਹ ਕਹਿ ਰਹੇ ਹੈ ਕਿ ਉਹ ਬੈਲਟਸ ਥਾਈਲੈਂਡ ਤੋਂ ਸ਼ਿਪ ਕੀਤੇ ਗਏ ਹੈ ਅਤੇ ਕਿ ਉਹਨਾਂ 'ਤੇ ਬੈਂਬੂ ਦੇ ਫਾਈਬਰਸ ਹੋਣਗੇ, ਤੁਸੀਂ ਉਹਨਾਂ ਨੂੰ ਟੈਸਟ ਕਰੋ, ਮਤਲਬ ਇੰਨੀ ਮਤਲਬ ਤੁਸੀਂ ਕਹਿ ਲਓ ਐਕਸਟ੍ਰੀਮ ਥਿਊਰੀਜ਼ ਦੱਸੀਆਂ ਜਾ ਰਹੀਆਂ ਜਿਨ੍ਹਾਂ ਦੇ ਬਲਬੂਤੇ 'ਤੇ ਇਹ ਪ੍ਰੈਜ਼ੀਡੈਂਟ ਟਰੰਪ ਅਤੇ ਉਹਨਾਂ ਦੇ ਸਪੋਰਟਰਸ ਕਹਿ ਰਹੇ ਹਨ ਕਿ ਇਹ ਇਲੈਕਸ਼ਨ ਸਾਡੇ ਤੋਂ ਚੋਰੀ ਕੀਤਾ ਗਿਆ ਸੀ। ਇਨਫੈਕਟ ਇਟਸ ਨਾਟ ਜਸਟ ਪ੍ਰੈਜ਼ੀਡੈਂਟ ਟਰੰਪ, ਜਾਂ ਰਿਪਬਲਿਕਨ ਪਾਰਟੀ ਵੀ ਨਹੀਂ ਹੈਗੀ, ਰਿਪਬਲਿਕਨ ਪਾਰਟੀ ਕਿਸ ਪਾਸੇ ਜਾਊਗੀ, ਕਿੰਨੀ ਕੁ ਉਹ ਪ੍ਰੈਜ਼ੀਡੈਂਟ ਟਰੰਪ ਦੇ ਨਾਲ ਜੁੜੇ ਰਹਿਣਗੇ ਇਹ ਤਾਂ ਆਉਣ ਵਾਲਾ ਸਮਾਂ ਹੀ ਸਾਨੂੰ ਦੱਸੇਗਾ। ਬਟ ਇੱਕ CNN ਪੋਲ ਸਾਨੂੰ ਇਹ ਦੱਸਦਾ ਹੈ ਦੈਟ 70% ਇਸ ਕੰਟਰੀ ਦੇ ਰਿਪਬਲਿਕਨਸ ਕੰਸਟੀਚੂਐਂਟ ਸਿਟੀਜ਼ਨਸ ਜੋ ਆਪਣੇ ਆਪ ਨੂੰ ਰਿਪਬਲਿਕਨਸ ਕਹਿੰਦੇ ਉਹਨਾਂ 'ਚੋਂ 70% ਹਾਲੇ ਵੀ ਇਹ ਨਹੀਂ ਮੰਨਦੇ ਕਿ ਪ੍ਰੈਜ਼ੀਡੈਂਟ ਬਾਈਡਨ ਇਹ ਇਲੈਕਸ਼ਨ ਜਿੱਤੇ ਸੀ। ਸੋ ਵੰਸ ਅਗੈਨ ਸਾਡਾ ਇਹੀ ਸਵਾਲ ਉੱਠਦਾ ਹੈ ਅੱਜ ਕਿ ਇਸ ਕੰਟਰੀ ਦੇ ਵਿੱਚ ਜੋ ਰਿਪਬਲਿਕਨ ਪਾਰਟੀ ਹੈ, ਇੱਕ ਪਾਸੇ ਟ੍ਰਡੀਸ਼ਨਲ ਰਿਪਬਲਿਕਨਸ ਜੋ ਵੱਡੀ ਫੈਮਲੀਜ਼ ਹਨ ਜਿੱਦਾਂ ਡਿਕ ਚੇਨੀ, ਉਹਨਾਂ ਦੀ ਬੇਟੀ ਲਿਜ਼ ਚੇਨੀ, ਜਿਹਨੇ ਕਿਹਾ ਹੈ ਕਿ ਪ੍ਰੈਜ਼ੀਡੈਂਟ ਟਰੰਪ ਦੀ ਜੋ ਇਹ ਇਲੈਕਸ਼ਨ ਫਰੋਡ ਦੀ ਥਿਊਰੀ ਹੈ ਬਹੁਤ ਵੱਡਾ ਝੂਠ ਹੈ, ਇਟਸ ਅ ਬਿਗ ਲਾਈ, ਉਹਦੇ ਕਰਕੇ ਵਿਚਾਰੀ ਦੀ ਨੌਕਰੀ ਅੱਜ ਲਾਈਨ 'ਤੇ ਹੈਗੀ। ਰਾਮਨੀ ਜੋ ਇੱਕ ਹੋਰ ਲੈਗੇਸੀ ਰਿਪਬਲਿਕਨ ਹੈਗੇ, ਪੁਰਾਣੇ ਟਾਈਮ ਦੇ ਰਿਪਬਲਿਕਨ, ਟ੍ਰਡੀਸ਼ਨਲ ਰਿਪਬਲਿਕਨ, ਉਹਨਾਂ ਨੇ ਜਦੋਂ ਲਿਜ਼ ਚੇਨੀ ਨੂੰ ਡਿਫੈਂਡ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਗਾਲੀਆਂ ਪਈਆਂ, ਅਤੇ ਅੱਜ ਰਿਪਬਲਿਕਨਸ ਕਹਿ ਰਹੇ ਹੈ ਕਿ ਸਾਡੀ ਤਾਂ ਨੈਕਸਟ ਲੀਡਰ ਆਪਾਂ ਆਲਰੇਡੀ ਚੁਣਨੀ ਹੈ, ਲਿਜ਼ ਚੇਨੀ ਨੂੰ ਕੱਢੋ ਬਿਕੋਜ਼ ਇਹ ਪ੍ਰੈਜ਼ੀਡੈਂਟ ਟਰੰਪ ਦੇ ਖਿਲਾਫ ਬੋਲ ਰਹੀ ਹੈ। ਕੀ ਫਿਊਚਰ ਹੈਗਾ ਰਿਪਬਲਿਕਨ ਪਾਰਟੀ ਦਾ? ਕੀ ਪ੍ਰੈਜ਼ੀਡੈਂਟ ਟਰੰਪ ਹਲੇ ਵੀ ਇਸ ਪਾਰਟੀ ਦੇ ਲੀਡਰ ਹਨ, ਅਤੇ ਕਿੰਨਾ ਕੁ ਇਨਫਲੂਐਂਸ ਉਹ ਹੋਲਡ ਕਰਦੇ ਹੈ ਇਸ ਪਾਰਟੀ ਦੇ ਵੱਖ ਵੱਖ ਮੈਂਬਰਸ ਅਤੇ ਕੰਸਟੀਚੂਐਂਟਸ ਉੱਤੇ? ਇਨ ਸਾਰੀ ਚੀਜ਼ਾਂ ਦੀ ਗੱਲ ਕਰਾਂਗੇ, ਅਤੇ ਸਾਡੇ ਨਾਲ ਇਨ ਚੀਜ਼ਾਂ 'ਤੇ ਕਮੈਂਟ ਕਰਨ ਲਈ
एक कंसर्वेटिव एक्टिविस्ट सानू ज्वाइन करेंगे, रिपब्लिकन एंगल साढ़े नाल वो शेयर करेंगे। इतने एक छोटी जी ब्रेक ले रुकते हैं, एक बार फिर लाइव तुहाडे नाल अज हाजिर होए हैं। जरूर साढ़े नाल कॉल करके अपने भी विचार शेयर करो। मिलते हैं ब्रेक तो उस पार। ब्रेक तो बाद साहे दा स्वागत, तुसी वेख रहे हो प्रोग्राम अज दा मुद्दा लाइव, तुहाडे नाल अज जुड़ रहे हैं तो तुसी भी साढ़े नाल जरूर जुड़ो। आम गल हो रही है कि इस कंट्री दे विच अज रिपब्लिकन पार्टी दे विच किन्ना क वड्डा दरार आ रहा है, नहीं आ रहा है, तो की फ्यूचर हैगा पार्टी दा। इस चीज़ नूं लैके आपां थोड़ा जिहा पिछे गए, जनवरी 6 दे जो रायट सीगे कैपिटल हिल दे विच, जो मतलब जिन्हां दा बेसिस ए सीगा कि प्रेजिडेंट ट्रंप तो ये इलैक्शन खोया गया कि वह हारे नहीं, कि इस इलैक्शन दे विच कोई फ्रॉड होया, कोई घपला होया, इस करके उन्हां दी जित नहीं हुई। तो वह रायट्स जो हुए, 5 लोगों की जाना भी गई, तो अज जो रिपब्लिकन पार्टी की हाउस दे विच 3rd नंबर सब तो स्ट्रोंगेस्ट रिपब्लिकन लिज चेनी, जो कि डिक चेनी फॉर्मर वाइस प्रेजिडेंट की बेटी भी हैगी, जो उन्होंने ये बयान दिता पिछले हफ्ते कि प्रेजिडेंट ट्रंप इलैक्शन नू हार लैके एक बहुत वड्डा झूठ फैला रहे कि वो कोई उन्हां तो यू नो फ्रॉड नहीं होया, कि वो लिजिटमेटली हारे सी इलैक्शन नू। उस बयान तो बाद पार्टी ने कोशिश की, तो अज एक ऑफिशियल तौर पर उन्होंने रिप्लेस करन लई कुछ मूवमेंट की। सो इस चीज़ नू लैके पार्टी वल्लों आपां थोड़े जे कॉमेंट सुनना चाहते हैं। मैं अज साडे गैसट नू इस करके तुहाडे नाल लैके आई हाँ, बिकॉज इट्स नॉट जस्ट इंपोर्टेंट कि आप अज रिपब्लिकन पार्टी की गल करिए, रिपब्लिकन पार्टी का जो इतिहास रहा है उस चीज़ में मद्देनज़र रखते हुए साडे गैसट अज साडे नाल जुड़ रहे हैं। सो मैनू तो बहुत खुशी हो रही है टू ब्रिंग दिस गैसट ऑन, जॉइनिंग अस फ्रॉम वर्जीनिया। प्लीज जॉइन मी इन वेलकमिंग दविंदर सिंह जी। सब तो पहले दविंदर जी, तुहाडा प्रोग्राम दे विच स्वागत, सत श्री अकाल। हाँ जी यशुना जी, सारे जिने भी स्रोते थे तो हम सारे नु पहला पा फतेह गजाइए, वाहेगुरु जी का खालसा वाहेगुरु जी की फतेह। दविंदर जी, मैं व्यूअर्स नु दसना चाहनी आ, पावे तुसी इस कंट्री दे विच एक लाइफ लोंग रिपब्लिकन हैगी, 20 सालों तो वद तुसी इस पार्टी दे नाल जुड़े हो, शुरू तो एक लॉयल तरीके दे नाल तुसी डट के इस पार्टी दे नाल जुड़े हो, मैं चाहवांगी तुसी सानू थोड़ा अपना पिछोकड़ बारे दस्सो कि इन 20 सालों तो पहले भी तुसी पॉलिटिक्स विच इनवॉल्व सीगे इंडिया विच, ਤੇ ਉਸ ਟਾਈਮ ਤੁਸੀਂ ਕਿਸ ਪਾਰਟੀ ਦੇ ਨਾਲ ਅਲਾਈਨ ਹੁੰਦੇ ਸੀ ਜ਼ਿਆਦਾ? ਅਸਮਿਤਾ ਜੀ, ਅਸਲ ਇੰਡੀਆ ਤੋਂ ਜਦੋਂ ਮੈਂ 91 ਦੇ ਇੱਥੇ ਮਾਈਗ੍ਰੇਟ ਹੋਇਆ, ਕਾਲਜ ਦੌਰਾਨ ਜਿਹੜੇ ਨੋਰਮਲੀ ਜਿਹੜੇ ਆਪਣੇ ਬੱਚੇ ਹੁੰਦੇ ਨੇ ਉਹ ਜਿਹੜੀਆਂ ਉੱਥੇ ਯੂਨੀਅਨਸ ਹੁੰਦੀਆਂ ਨੇ ਉਹਨਾਂ ਦੇ ਵਿੱਚ ਇਨਵੋਲਵ ਹੁੰਦੇ ਨੇ, ਤੇ ਉਸ ਤੋਂ ਬਾਅਦ 1984 ਜਦੋਂ ਸ਼ੁਰੂ ਹੋ ਜਾਂਦਾ ਤੇ 1984 ਤੋਂ ਬਾਅਦ ਸਾਰੀ ਪੰਜਾਬ ਦੀ ਜਿਹੜੀ ਸਿਆਸਤ ਆ ਬਦਲ ਜਾਂਦੀ ਆ, ਤੇ ਉਸ ਤੋਂ ਬਾਅਦ 1985 ਜਦੋਂ ਵੋਟਾਂ ਪੈਂਦੀਆਂ ਨੇ ਜਿਹਦੇ ਵਿੱਚ ਸਰਦਾਰ ਸੁਰਜੀਤ ਸਿੰਘ ਜੀ ਬਰਨਾਲਾ ਬਣਦੇ ਨੇ, ਸੀਐਮ ਬਣਦੇ ਨੇ, ਤੇ ਉਸ ਵੇਲੇ ਸਾਡੇ ਮੈਂ ਲੁਧਿਆਣੇ ਦਿਹਾਤੀ ਤੋਂ ਬਿਲੋਂਗ ਕਰਦਾ ਸੀ, ਉਸ ਵੇਲੇ ਹੁਣ ਹਲਕਾ ਗਿੱਲ ਬਣ ਗਿਆ, ਉਹਦੇ ਵਿੱਚ ਅਸੀਂ ਜਗਦੇਵ ਸਿੰਘ ਤਾਜਪੁਰੀ ਖੜੇ ਸੀ MLA ਲਈ, ਤੇ ਉਹਨਾਂ ਦੀ ਅਸੀਂ ਡਟ ਕੇ ਸਪੋਰਟ ਕੀਤੀ ਸੀ। ਇਸ ਤੋਂ ਬਿਨਾਂ ਜਿਹੜਾ ਮੇਰਾ ਪਰਿਵਾਰ ਦੇ ਵਿੱਚ ਵੀ ਹੈ, ਪੋਲੀਟਿਕਸ ਨਾਲ ਕਿਤੇ ਨਾ ਕਿਤੇ ਜੁੜਿਆ, ਕਿਉਂਕਿ ਇਨ 60s ਦੇ ਵਿੱਚ ਮੇਰੇ ਜਿਹੜੇ ਫਾਦਰ ਹੈਗੇ ਨੇ ਉਹ ਜਿਹੜੇ ਟੀਚਰ ਯੂਨੀਅਨ ਉਹਦੇ ਪੰਜਾਬ ਦੇ ਜਨਰਲ ਸਕੱਤਰ ਰਹੇ ਨੇ, ਮੇਰਾ ਬ੍ਰਦਰ ਖੁਦ ਯੂਨੀਅਨ ਦਾ ਲੀਡਰ ਰਿਹਾ ਲੁਧਿਆਣੇ ਤੋਂ, ਤੇ ਮੈਂ ਇੱਧਰ ਮਾਈਗ੍ਰੇਟ ਹੋ ਗਿਆ। ਸੋ ਕੁੱਲ ਮਿਲਾ ਕੇ ਸਿਆਸਤ ਨਾਲ ਬੜਾ ਪੁਰਾਣਾ ਸੰਬੰਧ ਹੈਗਾ। ਦਵਿੰਦਰ ਜੀ, ਆਮ ਗਲੈਡ ਤੁਸੀਂ ਸਾਨੂੰ ਇਹ ਥੋੜ੍ਹਾ ਜਿਹਾ ਆਪਣੇ ਬੈਕਗਰਾਊਂਡ ਬਾਰੇ ਦੱਸਿਆ, ਬਟ ਮੈਨੂੰ ਤਾਂ ਲੱਗਦਾ ਕਿ ਹਰੇਕ ਪੰਜਾਬੀ ਸਾਡੇ ਤਾਂ ਖੂਨ ਵਿੱਚ ਪੋਲੀਟਿਕਸ ਦੌੜਦੇ ਹੈ, ਸੋ ਮੈਨੂੰ ਨਹੀਂ ਲੱਗਦਾ ਕੋਈ ਵੀ ਪੰਜਾਬੀ ਪੋਲੀਟਿਕਸ ਤੋਂ ਜੁਦਾ ਰਹਿ ਸਕਦਾ। ਬਟ ਇਨ ਐਨੀ ਕੇਸ, ਤੁਸੀਂ ਇੱਥੇ ਆਏ, ਤੁਸੀਂ ਸ਼ੁਰੂ ਤੋਂ ਹੀ ਰਿਪਬਲਿਕਨ ਪਾਰਟੀ ਦੇ ਨਾਲ ਜੁੜੇ ਹੋਏ ਹੋ, ਯੂ ਨੋ ਬਿਫੋਰ ਵੀ ਟਾਕ ਅਬਾਊਟ ਕਿ ਰਿਪਬਲਿਕਨ ਪਾਰਟੀ ਦਾ ਫਿਊਚਰ ਕੀ ਆ, ਬਿਕੋਜ਼ ਉਹ ਇਸ ਕੰਟਰੀ ਨੂੰ ਬਹੁਤ ਹੀ ਜ਼ਿਆਦਾ ਵੱਡੇ ਲੈਵਲ 'ਤੇ ਇੰਪੈਕਟ ਕਰਦਾ। ਮੈਂ ਤਾਂ ਇਹ ਵੀ ਕਹਾਂਗੀ ਕਿ ਡੈਮੋਕਰੈਟਸ ਦਾ ਜੋ ਏਜੰਡਾ ਹੈਗਾ ਉਹ ਚੀਜ਼ ਹੁੰਦੀ ਹੈ ਨਹੀਂ ਹੁੰਦੀ, ਇਹ ਜ਼ਿਆਦਾ ਡਿਪੈਂਡੈਂਟ ਹੈਗਾ ਕਿ ਰਿਪਬਲਿਕਨ ਪਾਰਟੀ ਕਿਸ ਤਰ੍ਹਾਂ ਆਪਣੇ ਆਪ ਨੂੰ ਅੱਗੇ ਲੈ ਕੇ ਜਾਂਦੀ ਹੈ। ਰਿਪਬਲਿਕਨ ਪਾਰਟੀ 20 ਸਾਲ ਪਹਿਲੇ ਕਿੱਦਾਂ ਦੀ ਲੱਗਦੀ ਸੀ ਜਦੋਂ ਪਹਿਲੇ ਤੁਸੀਂ ਇਹਦੇ ਨਾਲ ਜੁੜੇ ਸੀ, ਕੰਪੇਅਰਡ ਟੂ ਟੂਡੇ? ਦੇਖੋ, ਜਿਹੜੀ ਰਿਪਬਲਿਕਨ ਪਾਰਟੀ ਨਾਲ ਮੈਂ ਜਦੋਂ ਜੁੜਿਆ ਸੀ, ਮੈਂ ਜੁੜਿਆ ਸੀ ਜਦੋਂ 94 ਦੇ ਵਿੱਚ, ਹਾਲਾਂਕਿ ਮੈਂ ਸਿਟੀਜ਼ਨ ਨਹੀਂ ਸੀ ਬਣਿਆ, ਜਦੋਂ ਨਿਊਟ ਗਿੰਗਰਿਚ ਆਪਣੇ ਬਣੇ ਨੇ ਸਪੀਕਰ ਆਫ ਦਾ ਹਾਊਸ। ਉਸ ਵੇਲੇ ਜਿਹੜਾ ਪੋਲੀਟਿਕਸ ਸੀ ਉਹ ਡਿਵਾਈਡਡ ਸੀ, ਤੇ ਅੱਜ ਜਿਹੜੀ ਡੈਮੋਕ੍ਰੇਟ ਪਾਰਟੀ ਹੈ ਉਹ ਬਿਲ ਕਲਿੰਟਨ ਵਾਲੀ ਡੈਮੋਕ੍ਰੈਟਿਕ ਪਾਰਟੀ ਵੀ ਨਹੀਂ ਰਹੀ। ਉਸ ਵੇਲੇ ਜਦੋਂ ਆਪਣਾ ਨਿਊਟ ਗਿੰਗਰਿਚ ਤੇ ਜਦੋਂ ਪ੍ਰੈਜੀਡੈਂਟ ਆਪਣਾ
ਬਿਲ ਕਲਿੰਟਨ ਸੀਗੇ ਉਸ ਵੇਲੇ ਦੇਖੋ ਪਹਿਲੀ ਵਾਰੀ ਉਹਨਾਂ ਨੇ ਬੈਲੈਂਸ ਬਜਟ ਕੀਤਾ ਬਜਟ ਜਿਹੜਾ ਸੀਗਾ ਸਰਪਲਸ ਹੋ ਗਿਆ ਸੀ ਅਮਰੀਕਾ 'ਚ ਤੇ ਅੱਜ ਅਸੀਂ ਗੱਲ ਕਰ ਰਹੇ ਹਾਂ ਆਲਮੋਸਟ 30 ਟ੍ਰਿਲੀਅਨ ਅਸੀਂ ਡੈਟ ਦੇ ਵਿੱਚ ਵਾਪਸ ਚਲੇ ਗਏ ਹਾਂ 94 ਤੋਂ ਬਾਅਦ ਹੀ ਸੋ ਇਸ ਕਰਕੇ ਰੈਵੋਲੂਸ਼ਨ ਆਇਆ ਸੀ 94 ਤੋਂ ਪਹਿਲਾਂ ਬੜਾ ਲੰਮਾ ਟਾਈਮ ਪ੍ਰੈਜ਼ੀਡੈਂਟ ਰਿਪਬਲਿਕਨ ਰਹੇ ਨੇ ਜਿਵੇਂ ਪ੍ਰੈਜ਼ੀਡੈਂਟ ਬੁਸ਼ ਪ੍ਰੈਜ਼ੀਡੈਂਟ ਰੀਗਨ ਟਵਾਈਸ ਰਹੇ ਨੇ ਪਰ ਕਾਂਗਰਸ ਤੇ ਸੈਨੇਟ ਹਮੇਸ਼ਾ ਡੈਮੋਕ੍ਰੇਟ ਕੋਲੇ ਸੀ ਤੇ 94 ਦੇ ਵਿੱਚ ਰੈਵੋਲੂਸ਼ਨ ਆਇਆ ਸੀ ਜਦੋਂ ਰਿਪਬਲਿਕਨ ਨੇ ਆਲਮੋਸਟ 30 ਸਾਲ ਬਾਅਦ ਇਹ ਸਟੇਟ ਹਾਊਸ ਤੇ ਸੈਨੇਟ ਤੇ ਆਪਣਾ ਕਬਜ਼ਾ ਕੀਤਾ ਸੀ ਸੋ ਜਿਹੜੀ ਉਸ ਵੇਲੇ ਪਾਰਟੀ ਸੀ ਉਹ ਪਾਰਟੀ ਤੇ ਅੱਜ ਪਾਰਟੀ ਬਹੁਤ ਜ਼ਿਆਦਾ ਫਰਕ ਹੈਗਾ ਵਾ ਕਿਉਂਕਿ ਅੱਜ ਜਿਹੜੀ ਹੈਗੀ ਹੈ ਪੋਲਿਟਿਕਸ ਦੋਨਾਂ ਪਾਸੇ ਤੋਂ ਬਹੁਤ ਪੋਲਰਾਈਜ਼ ਹੋ ਗਈ ਹੈ ਤੇ ਇਹਦੇ ਵਿੱਚ ਇਹਦੇ ਤੇ ਅਗਰ ਆਪਾਂ ਗੱਲ ਕਰਨ ਲੱਗੀਏ ਤਾਂ ਘੰਟਿਆਂ ਵੱਧੀ ਲੱਗ ਸਕਦੇ ਨੇ ਪੋਲਰਾਈਜ਼ ਦੋਨਾਂ ਪਾਸਿਆਂ ਤੋਂ ਹੋ ਰਹੀ ਆ ਪਰ ਅੱਜ ਕਾਫੀ ਫਰਕ ਹੈ ਉਸ ਵੇਲੇ ਜਿਹੜੀ ਸੀ ਪੋਲਿਟਿਕਸ ਸੀ ਉਹ ਰਿਸਪੌਂਸਿਬਿਲਟੀ ਦੀ ਗੱਲ ਕਰਦੇ ਸੀ ਦਵਿੰਦਰ ਜੀ ਆਮ ਸੋ ਗਲੈਡ ਤੁਸੀਂ ਇਹ ਰਿਸਪੌਂਸਿਬਿਲਟੀ ਗੱਲ ਕੀਤੀ ਹੈ ਐਂਡ ਡੈਫੀਨਿਟਲੀ ਜੋ ਇਹ ਪੋਲਰਾਈਜ਼ੇਸ਼ਨ ਹੈਗੀ ਯੂ ਨੋ ਇੱਕ ਸਾਈਡ ਨੋਟ ਉਦਾਂ ਮੈਂ ਸਿਰਫ ਕਹਿਣਾ ਚਾਹੁੰਦੀ ਹਾਂ ਨੋ ਡਾਊਟ ਕਿ ਇਹਦੇ ਵਿੱਚ ਸੋਸ਼ਲ ਮੀਡੀਆ ਦਾ ਬਹੁਤ ਵੱਡਾ ਰੋਲ ਰਿਹਾ ਹੈ ਮਤਲਬ ਲੋਕਾਂ ਦੇ ਯੂ ਨੋ ਆਪ ਦੇ ਫੈਮਿਲੀ ਦੇ ਵਿੱਚ ਦਰਾਰ ਪੈ ਗਈ ਹੈ ਰਾਈਟ ਸੋਸ਼ਲ ਮੀਡੀਆ 'ਤੇ ਕਿਸ ਤਰ੍ਹਾਂ ਉਹ ਪੋਲੀਟਿਕਸ ਦੇ ਨਾਲ ਜੁੜਦੇ ਹਨ ਚੀਜ਼ਾਂ ਨੂੰ ਲੈ ਕੇ ਬਟ ਤੁਹਾਡਾ ਕੀ ਖਿਆਲ ਹੈ ਕਿ ਆਪਾਂ 20 ਸਾਲ ਪਹਿਲੇ ਦੀ ਗੱਲ ਤਾਂ ਛੱਡ ਦਿਓ ਅਗਰ ਆਪਾਂ 4-5 ਸਾਲਾਂ ਪਹਿਲਿਆਂ ਦੀ ਗੱਲ ਕਰਦੇ ਹਾਂ ਇੱਥੇ ਕਿ ਪਿਛਲੇ 4-5 ਸਾਲਾਂ ਦੇ ਵਿੱਚ ਇਹ ਪਾਰਟੀ ਕਿਸ ਤਰ੍ਹਾਂ ਚੇਂਜ ਹੋਈ ਹੈ ਦੇਖੋ ਇਹ ਪਾਰਟੀ ਜਿਹੜਾ ਸੇਮ ਮੇਨ ਸਟ੍ਰੀਮ ਮੀਡੀਆ ਪਲੱਸ ਸੋਸ਼ਲ ਮੀਡੀਆ 'ਤੇ ਇਹਦੇ ਪ੍ਰਚਾਰ ਬਹੁਤ ਵਿਰੁੱਧ ਹੋਣ ਕਰਕੇ ਸ਼ਾਇਦ ਇਹਦਾ ਜਿਹੜਾ ਰਿਐਲਿਟੀ ਆ ਉਹ ਲੋਕਾਂ ਸਾਹਮਣੇ ਨਹੀਂ ਆ ਰਹੀ ਪੂਰੀ ਅਗਰ ਦੇਖੀਏ ਤਾਂ CNN ਨੇ ਖੁਦ ਇਹ ਅਨਾਊਂਸ ਕੀਤਾ ਸੀ ਕਿ ਪ੍ਰੈਜ਼ੀਡੈਂਟ ਓਬਾਮਾ ਜੀ ਨੇ ਜਿਹੜੇ ਉਹ ਮੋਸਟ ਪੋਲਰਾਈਜ਼ ਪ੍ਰੈਜ਼ੀਡੈਂਟ ਹੋਇਆ ਹਿਸਟਰੀ ਦਾ ਅਪ ਟੂ ਓਬਾਮਾ ਜਿਹੜਾ ਇਹਦਾ ਸੀਗਾ ਸੋ ਜਿਹੜਾ ਕੰਟਰੀ ਸੀ ਉਹ ਪ੍ਰੈਜ਼ੀਡੈਂਟ ਓਬਾਮਾ ਵੇਲੇ ਪੋਲਰਾਈਜ਼ ਹੋ ਗਿਆ ਸੀਗਾ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਜਦੋਂ 2016 ਦੇ ਵਿੱਚ ਪ੍ਰੈਜ਼ੀਡੈਂਟ ਟਰੰਪ ਇਲੈਕਸ਼ਨ ਜਿੱਤਦੇ ਨੇ ਪਹਿਲਾਂ ਤਾਂ ਉਹ ਜਿਹੜੀ ਐਸਟੈਬਲਿਸ਼ਮੈਂਟ ਜਿਹੜੀ ਰਿਪਬਲਿਕਨ ਪਾਰਟੀ ਸੀ ਬੁਸ਼ ਐਂਡ ਚੈਨੀ ਕੰਪਨੀ ਉਹਨਾਂ ਨੂੰ ਉਹਨਾਂ ਨੇ ਬੁਰੀ ਤਰ੍ਹਾਂ ਹਰਾਇਆ ਤੇ ਫਿਰ ਆਮ ਲੋਕਾਂ ਨੂੰ ਇਹ ਸੀ ਵੀ ਇਹ ਪ੍ਰੈਜ਼ੀਡੈਂਟ ਨਹੀਂ ਜਿੱਤੇਗਾ ਉਸ ਤੋਂ ਬਾਅਦ ਉਹਨੇ ਹਿਲਰੀ ਕਲਿੰਟਨ ਨੂੰ ਹਰਾ ਕੇ ਜਿਤਾਇਆ ਪਹਿਲੀ ਗੱਲ ਐਸ ਸੂਨ ਐਜ਼ ਉਹ ਇਲੈਕਸ਼ਨ ਜਿੱਤਦੇ ਨੇ ਤੇ CNN ਦੇ ਐਂਕਰ ਵੀ ਰੋਣ ਲੱਗ ਗਏ ਸੀ ਵੀ ਇਹ ਕਿਉਂ ਜਿੱਤ ਗਿਆ ਸੇਮ ਡੇ ਇਲੈਕਸ਼ਨ ਦੇ ਰਿਜ਼ਲਟ ਤੋਂ ਬਾਅਦ ਸੋ ਇਸ ਕਰਕੇ ਮੀਡੀਆ ਨੇ ਉਹਨਾਂ ਨੂੰ ਕਦੇ ਪ੍ਰੈਜ਼ੀਡੈਂਟ ਮੰਨਿਆ ਨਹੀਂ $40 million ਜਿਹੜਾ ਮੁਲਰ ਇਨਵੈਸਟੀਗੇਸ਼ਨ ਤੇ ਲਾਇਆ ਕਿਉਂਕਿ ਉਹਨਾਂ ਨੂੰ ਹਮੇਸ਼ਾ ਅੱਜ ਡੈਮੋਕ੍ਰੇਟ ਗੱਲ ਕਰਦੇ ਆ ਜੀ ਇਲੈਕਸ਼ਨ ਨੂੰ ਇਹ ਮੰਨਦੇ ਨਹੀਂ ਪਰ ਇਹਨਾਂ ਤੇ 4 ਸਾਲ ਨਹੀਂ ਮੰਨਿਆ ਲਗਾਤਾਰ ਇਹ ਕਹੇ ਗਏ ਨੇ ਉਹ ਜੀ ਰਸ਼ੀਆ ਦੀ ਇਨਫਲੂਐਂਸ ਸੀ ਵੀ ਇੰਨੇ ਅਮਰੀਕਨ ਅਨਐਜੂਕੇਟਡ ਹੋਏ ਕਿ ਰਸ਼ੀਆ ਵਾਲੇ ਨੇ ਸੋਸ਼ਲ ਮੀਡੀਆ ਰਾਹੀਂ ਦਵਿੰਦਰ ਜੀ ਮਾਈਂਡ ਨਾ ਕਰਨਾ ਮੈਂ ਸਿਰਫ ਤੁਹਾਨੂੰ ਇਹ ਪੁੱਛਣਾ ਚਾਹੁੰਦੀ ਹਾਂ ਕਿ ਰਿਪਬਲਿਕਨ ਪਾਰਟੀ ਦੇ ਵਿੱਚ ਕਿਸ ਤਰ੍ਹਾਂ ਦਾ ਬਦਲਾਵ ਆਇਆ ਹੈ ਪਿਛਲੇ 4 ਸਾਲਾਂ ਦੇ ਵਿੱਚ ਇਹਦੇ ਵਿੱਚ ਬਦਲਾਅ ਇਸ ਤਰ੍ਹਾਂ ਆਇਆ ਪਹਿਲੀ ਗੱਲ ਤੇ ਇਹਦੇ ਵਿੱਚ ਮਿਨੋਰਟੀ ਦੀ ਜਿਹੜੀ ਇਨਵੋਲਵਮੈਂਟ ਹੈ ਉਹ ਅੱਗੇ ਨਾਲੋਂ ਵਧੀ ਹੈ ਪ੍ਰੈਜ਼ੀਡੈਂਟ ਟਰੰਪ ਨੇ ਫਸਟ ਟਾਈਮ ਅਫਰੀਕਨ ਅਮਰੀਕਨ ਦੀ ਜਿਹੜੀ ਵੋਟ ਹੈਗੀ ਆ ਉਹ ਰਿਪਬਲਿਕਨ ਪਾਰਟੀ ਨੂੰ ਜ਼ਿਆਦਾ ਵਧਾਈ ਹੈ ਤੇ ਦੂਸਰਾ ਜਿਹੜਾ ਪੋਲਰਾਈਜ਼ ਹੁਣ ਹੋ ਗਿਆ ਇਹ ਸਿਟੀ ਵਰਸਿਸ ਕੰਟਰੀ ਸਾਈਡ ਜਿਹੜੀ ਪੋਲਰਾਈਜੇਸ਼ਨ ਜ਼ਿਆਦਾ ਹੋ ਗਈ ਹੈ ਇਹ ਅਮੀਰ ਵਰਸਿਸ ਗਰੀਬ ਨਹੀਂ ਹੈ ਪਰ ਇਹ ਜਿਹੜੀ ਹੈਗੀ ਹੈ ਸਿਟੀ ਵਰਸਿਸ ਉਹਦੀ ਹੋ ਗਈ ਹੈ ਤੇ ਦੂਸਰੀ ਗੱਲ ਇਹ ਆ ਜਿਹੜਾ ਆਪਣੀ ਰਿਪਬਲਿਕਨ ਪਾਰਟੀ ਹੈ ਇਹਦਾ ਫਿਊਚਰ ਬੜਾ ਵਧੀਆ ਸਾ ਇਹਦੇ ਤੇ ਮੈਂ ਇੱਕ ਉਦਾਹਰਨ ਯੂਜ਼ ਕਰਾਂਗਾ ਤੇ ਟਿਮ ਸਕੌਟ ਜਿਹੜੇ ਸੈਂਟਰ ਹੈਗੇ ਸਾਊਥ ਕੈਰੋਲਾਈਨਾ ਤੋਂ ਉਹਨਾਂ ਨੇ ਜਦੋਂ ਸਪੀਚ ਦਿੱਤੀ ਆ ਤੇ ਟਵਿੱਟਰ ਤੇ ਉਹਨਾਂ ਦੇ ਅਗੇਂਸਟ ਵਾਰ ਲੱਗ ਗਈ ਆ ਵੀ ਉਹਨਾਂ ਨੇ ਜੀ ਰੇਸਿਸਟ ਦੇ ਸਹੀ ਨਹੀਂ ਬੋਲੇ ਉਸ ਤੋਂ ਬਾਅਦ ਤੁਸੀਂ ਵਰਜੀਨੀਆ ਦੀ ਗੱਲ ਲਾ ਲਓ ਮੈਂ ਵਰਜੀਨੀਆ ਦਾ ਵਸਿੰਦਾ ਹੈਗਾ ਕੱਲ੍ਹ ਸੈਚਰਡੇ ਨੂੰ ਇੱਥੇ ਕਨਵੈਨਸ਼ਨ ਹੋਈ ਆ ਤੇ ਪਹਿਲੀ ਵਾਰੀ ਅਟਾਰਨੀ ਜਨਰਲ ਲਈ ਜਿਹੜਾ ਕੈਂਡੀਡੇਟ ਜਿੱਤਦਾ ਜੇਸਨ ਮਾਇਰਜ ਥੈਂਕ ਗੋਡ ਜਿਹੜੇ ਸੀ ਕੰਜ਼ਰਵੇਟਿਵ ਸਿੱਖ ਹੈਗੇ ਆ ਅਸੀਂ 3 ਕੈਂਡੀਡੇਟ ਕੀਤੇ ਸੀਗੇ ਅੰਡੋਰਸ ਉਹਨਾਂ ਦੇ ਵਿੱਚੋਂ ਜਿਹੜਾ ਅਟਾਰਨੀ ਜਨਰਲ ਲਈ ਜੇਸਨ ਮਾਇਰ ਨੂੰ ਕੀਤਾ ਸੀ ਉਹ ਜਿੱਤ ਗਿਆ 42% ਵੋਟ ਲੈ ਕੇ ਉਹ ਕਿਊਬਨ ਅਮਰੀਕਨ ਹੈ ਉਹਨੇ ਅੱਜ ਹੀ ਆਪਣੀ ਜਿਹੜੀ ਹੈਗੀ ਆ ਰੇਡੀਓ ਤੇ ਉਹਦੀ ਮੈਂ ਇੰਟਰਵਿਊ ਸੁਣ ਰਿਹਾ ਸੀ ਸ਼ਾਮ ਨੂੰ ਤੇ ਉਹਦੇ ਵਿੱਚ ਉਹ ਕਿਊਬਨ ਅਮਰੀਕਨ ਹੈ ਉਹਨੇ ਉੱਥੇ ਦਾ ਲੈਫਟਿਜ਼ਮ ਜਿਹੜਾ ਸੋਸ਼ਲਿਜ਼ਮ ਉਹਨੂੰ ਦੇਖ ਕੇ ਇੱਥੇ ਆਇਆ ਸੋ ਇੱਕ ਪਾਸੇ ਤਾਂ ਰਿਪਬਲਿਕਨ ਪਾਰਟੀ ਦੇ ਲੱਗਦਾ ਜੀ ਇਹ ਜਿਹੜੀ ਹੈਗੀ ਆ ਰੇਸਿਸਟ ਪਾਰਟੀ ਹੈਗੀ ਆ ਸਪੈਸ਼ਲੀ ਹਰ ਇੱਕ ਦਾ ਕੁਐਸਚਨ ਵੀ ਹੁੰਦਾ ਰੇਸਿਸਟ ਹੈ ਜਾਂ ਨਹੀਂ ਦੇਖੋ ਕਿਊਬਨ ਅਮਰੀਕਨ ਜਿੱਤਦਾ ਤੇ ਉਹ ਹਰਾਉਂਦਾ ਕਿਹਨੂੰ ਅਫਰੀਕਨ ਅਮਰੀਕਨ ਨੂੰ ਅਫਰੀਕਨ ਅਮਰੀਕਨ ਦੂਜੇ ਨੰਬਰ ਤੇ ਆਉਂਦਾ ਵਰਜੀਨੀਆ ਦੇ ਵਿੱਚ ਸੋ ਇਸ ਕਰਕੇ ਜਿਹੜੀ ਇਹ ਪਾਰਟੀ ਹੈਗੀ ਆ ਕਿਤੇ ਨਾ ਕਿਤੇ ਜਿਹੜੀਆਂ ਮਿਨੋਰਟੀਜ਼ ਨੇ ਉਹਨਾਂ ਨੇ ਸੋਚਣਾ ਜ਼ਰੂਰ ਸ਼ੁਰੂ ਕਰ ਦਿੱਤਾ ਕਿ ਜਿਹੜੀ ਇਹ ਪਾਰਟੀ ਹੈਗੀ ਆ ਇਹ ਜਿਹੜੀ ਰਿਪਬਲਿਕਨ ਪਾਰਟੀ ਇਹਦੀ ਵੈਲਿਊਜ਼ ਨੇ ਜਿਹੜੀਆਂ ਉਹ ਸਾਡੇ ਨਾਲ ਮਿਲਦੀਆਂ ਜੁਲਦੀਆਂ ਸੋ ਮੀਡੀਆ ਜਿੰਨਾ ਮਰਜ਼ੀ ਜ਼ੋਰ ਲਾਵੇ ਪਰ ਇਹਦਾ ਫਿਊਚਰ ਜਿਹੜਾ ਹੈਗਾ
ਉਹ ਬੜਾ ਬ੍ਰਾਈਟ ਹੈ ਐਂਡ ਦਵਿੰਦਰ ਜੀ ਆਫ ਕੋਰਸ ਆਈ ਮੀਨ ਤੁਸੀਂ ਮਾਈਨੋਰਿਟੀਜ਼ ਦੀ ਗੱਲ ਕੀਤੀ ਸੋ ਮੈਂ ਜ਼ਿਆਦਾ ਗਹਿਰਾਈ ਦੇ ਵਿੱਚ ਇਹ ਚੀਜ਼ ਦੇ ਵਿੱਚ ਨਹੀਂ ਜਾਣਾ ਚਾਹਾਂਗੀ ਬਟ ਜਸਟ ਅ ਕੁਇਕ ਤੁਹਾਡੇ ਤੋਂ ਕਮੈਂਟ ਜ਼ਰੂਰ ਮੈਂ ਪੁੱਛਾਂਗੀ ਕਿ ਮਾਈਨੋਰਿਟੀਜ਼ ਨੂੰ ਲੈ ਕੇ ਜੋ ਰੀਸੈਂਟਲੀ ਵੋਟਿੰਗ ਰਾਈਟਸ 'ਤੇ ਕੁਛ ਪਾਬੰਦੀਆਂ ਲਗਾਈਆਂ ਗਈਆਂ ਖਾਸ ਕਰਕੇ ਰਿਪਬਲਿਕਨ ਸਾਈਡ ਤੋਂ ਇਨ ਲਾਜ਼ ਨੂੰ ਪੁਸ਼ ਕੀਤਾ ਗਿਆ ਆਫ ਕੋਰਸ ਉਹਨਾਂ ਨੂੰ ਕਾਫੀ ਇਸ ਚੀਜ਼ ਦੇ ਖਿਲਾਫ ਡੈਮੋਕ੍ਰੈਟਸ ਤੋਂ ਸੁਣਨ ਨੂੰ ਵੀ ਮਿਲਿਆ ਬਟ ਉਹਨ ਵੋਟਿੰਗ ਲਾਅ ਵੋਟਿੰਗ ਰਿਸਟ੍ਰਿਕਸ਼ਨਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ ਬਿਕੋਜ਼ ਡੈਮੋਕ੍ਰੈਟਸ ਕਹਿ ਰਹੇ ਹੈ ਕਿ ਇਹ ਜੋ ਵੋਟਿੰਗ ਰਿਸਟ੍ਰਿਕਸ਼ਨਸ ਹਨ ਖਾਸ ਕਰਕੇ ਜਿਸ ਤਰ੍ਹਾਂ ਜਾਰਜੀਆ ਵਿੱਚ ਕੋਸ਼ਿਸ਼ ਹੋ ਰਹੀ ਹੈ ਉਹ ਸਪੈਸੀਫਿਕਲੀ ਅਫਰੀਕਨ ਅਮਰੀਕਨਸ ਨੂੰ ਟਾਰਗੇਟ ਕਰਦੇ ਆ ਦੇਖੋ ਜਿਹੜੀ ਪਹਿਲਾਂ ਆਪਾਂ ਜੇ ਜਾਰਜੀਆ ਦੀ ਗੱਲ ਕਰੀਏ 2020 ਦੇ ਵਿੱਚ ਜਾਰਜੀਆ ਦੇ ਵਿੱਚ ਸਿਰਫ ਰਫਲੀ 11,000 ਵੋਟ ਦੇ ਨਾਲ ਪ੍ਰੈਜ਼ੀਡੈਂਟ ਟਰੰਪ ਹਾਰਦੇ ਨੇ ਤੇ ਬੜਾ ਥੋੜਾ ਜਿਹਾ ਮਾਰਜਨ ਸੀਗਾ ਤੇ ਜਿਹੜੀ ਉਹਦੀ ਜੇ ਡੈਮੋਕ੍ਰੈਟਿਕ ਦੇਖੀਏ ਉਹਦੇ ਵਿੱਚ ਜਿਹੜਾ ਇਹ ਰੇਸਿਸ ਦੀ ਗੱਲ ਕਰ ਰਹੇ ਨੇ ਵੀ ਉੱਥੇ ਰੇਸ ਹੈਗਾ ਉਹਦੇ ਵਿੱਚ ਰਫਲੀ 52% ਵਾਈਟ ਅਮਰੀਕਨ ਰਹਿੰਦੇ ਨੇ ਉਹਦੇ ਵਿੱਚ ਅਫਰੀਕਨ ਅਮਰੀਕਨ ਦੀ ਗਿਣਤੀ ਕਲੋਜ਼ ਟੂ 30% ਹੈਗੀ ਆ ਤੇ ਜਿਹੜੀਆਂ ਦੂਸਰੀਆਂ ਸਟੇਟਾਂ ਨੇ ਜੇ ਅਸੀਂ ਕੋਲੋਰਾਡੋ ਦੇਖੀਏ ਵਰਮੌਂਟ ਦੇਖੀਏ ਨਿਊਹੈਮਸ਼ਾਇਰ ਦੇਖੀਏ ਉਹਦੇ ਵਿੱਚ ਜਿਹੜੀ ਪਾਪੂਲੇਸ਼ਨ ਆ ਕਲੋਜ਼ ਟੂ 90% ਈਵਨ ਕੋਲੋਰਾਡੋ ਦੇ ਵਿੱਚ 84% ਹੈਗੀ ਆ ਤੇ ਉਹ ਜਿਹੜਾ ਲਾਅ ਬਣਿਆ ਉਹ ਸਾਰਿਆਂ ਲਈ ਬਰਾਬਰ ਬਣਿਆ ਉਹ ਕਿਸੇ ਨੂੰ ਨਹੀਂ ਕਹਿੰਦਾ ਜਿਵੇਂ ਆਈਡੀ ਦੀ ਗੱਲ ਕਰਦੇ ਆ ਅਗਰ ਤੁਸੀਂ ਤਵਾਕੂ ਸ਼ਾਪ ਤੇ ਜਾ ਕੇ ਸਿਗਰਟ ਲੈਣੀ ਆ ਉਹ ਤੁਹਾਡੀ ਆਈਡੀ ਦੇਖਦੇ ਨੇ ਅਗਰ ਆਈਡੀ ਬਣਾਈ ਹੈ ਤੇ ਦੂਸਰਾ ਜਿਹੜਾ ਲਾ ਉਹਦੇ ਵਿੱਚ ਰੇਸਿਸਟ ਵਾਲੀ ਗੱਲ ਮੈਂ ਉਹਨੂੰ ਬੜੇ ਚੰਗੀ ਤਰ੍ਹਾਂ ਨੇੜਿਓਂ ਪੜਿਆ ਉਹਦੇ ਵਿੱਚ ਰੇਸਿਸਟ ਵਾਲੀ ਕੋਈ ਗੱਲ ਨਹੀਂ ਹੈਗੀ ਅਗਰ ਉਹਨਾਂ ਨੇ ਪਹਿਲਾਂ ਇਲੈਕਸ਼ਨ ਦੇ ਵਿੱਚ ਇਹ ਹੁੰਦਾ ਸੀ ਕਿ ਜਿਹੜਾ ਅਕਤੂਬਰ ਸਰਪ੍ਰਾਈਜ਼ ਆਉਂਦਾ ਸੀ ਅਮਰੀਕਨ ਪੋਲਿਟਿਕਸ ਦੇ ਵਿੱਚ ਹਮੇਸ਼ਾ ਕੋਈ ਨਾ ਕੋਈ ਜਿਹੜੇ ਕੈਂਡੀਡੇਟ ਖੜੇ ਨੇ ਉਹ ਅਕਤੂਬਰ ਦੇਖਦੇ ਵੀ ਅਕਤੂਬਰ ਸਰਪ੍ਰਾਈਜ਼ ਕਈ ਵਾਰੀ ਇਲੈਕਸ਼ਨ ਨੂੰ ਬਦਲ ਦਿੰਦਾ ਹੈ ਜਿਵੇਂ 2016 ਚ ਵੀ ਹੋਇਆ ਜਦੋਂ ਆਪਣਾ FBI ਨੂੰ ਨਵੀਆਂ ਈਮੇਲਸ ਹੈਲਰੀ ਕਲਿੰਟਨ ਦੀਆਂ ਕੱਢੀਆਂ ਤੇ ਇਲੈਕਸ਼ਨ ਚੇਂਜਡ ਰਾਈਟ ਸੋ ਇਹ ਹੁਣ ਇਹ ਗੱਲ ਕਰ ਰਹੇ ਨੇ ਜਿਵੇਂ ਵਰਜੀਨੀਆ ਦੇ ਵਿੱਚ 45 ਡੇਜ਼ ਪਹਿਲਾਂ ਇਲੈਕਸ਼ਨ ਤੋਂ ਵੋਟ ਪਾਇਆ ਹੈ ਉਹ ਜੇ ਬਾਅਦ ਦੇ ਵਿੱਚ ਕੋਈ ਕੈਂਡੀਡੇਟ ਬਾਰੇ ਕੁਝ ਨਿਕਲਦਾ ਤੇ ਬੰਦਾ ਤੇ ਰਿਗਰੈਟ ਕਰੇਗਾ ਤੇ ਦੂਸਰੀ ਗੱਲ ਇਹ ਹੈ ਉਹ ਲਾਅ ਜਿਹੜਾ ਹੈਗਾ ਸਾਰਿਆਂ ਲਈ ਬਰਾਬਰ ਹੈ ਉਹ ਸੈਗਰੀਗੇਟਡ ਲਾਅ ਤੇ ਨਹੀਂ ਹੈਗਾ ਸੋ ਇਸ ਕਰਕੇ ਉਹ ਵੋਟ ਲਾਅ ਜਿਵੇਂ ਤੁਸੀਂ ਮੈਂ ਰੀਅਲ ਸਟੇਟ ਵਰਜੀਨੀਆ ਦੇ ਵਿੱਚ ਰਿਐਲਟਰ ਦਾ ਮੇਰੇ ਕੋਲ ਲਾਇਸੈਂਸ ਹੈਗਾ ਜਦੋਂ ਵੀ ਕੋਈ ਗੱਲ ਆਉਂਦੀ ਆ ਤੇ ਉਹ ਨਵਾਂ ਡਿਸਕਲੋਜ਼ਰ ਜਾਂ ਡਿਸਕਲੇਮਰ ਪਾ ਕੇ ਉਹਨੂੰ ਟਾਈਟ ਕਰਦੇ ਆ ਅਗਰ ਲੱਗਦਾ ਕਿ ਇਲੈਕਸ਼ਨ ਦੇ ਵਿੱਚ ਕੋਈ ਫਰਾਡ ਹੋ ਸਕਦਾ ਹੈ ਉਹਨੂੰ ਕੰਟਰੋਲ ਕਰਨ ਲਈ ਇਸ ਬੈਟਰ ਟੂ ਮੇਕ ਮੋਰ ਸਟ੍ਰਿਕਟ ਫॉर एवरीबॉडी ਆਈ ਐਮ ਸੋ ਗਲੈਡ ਦਵਿੰਦਰ ਜੀ ਤੁਸੀਂ ਇਲੈਕਸ਼ਨ ਦੀ ਫਰਾਡ ਤੇ ਗੱਲ ਲੈ ਕੇ ਆਏ ਹੋ ਥਿਸ ਇਜ਼ ਐਗਜ਼ੈਕਟਲੀ ਜੋ ਮੈਂ ਤੁਹਾਡੇ ਨਾਲ ਨੈਕਸਟ ਚੀਜ਼ ਡਿਸਕਸ ਕਰਨਾ ਚਾਹੁੰਦੀ ਹਾਂ ਇੱਥੇ ਸਾਨੂੰ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਣਾ ਪੈ ਰਿਹਾ ਹੈ ਕਿੱਥੇ ਨਾ ਜਾਓ ਦਵਿੰਦਰ ਸਿੰਘ ਜੀ ਵਰਜੀਨੀਆ ਤੋਂ ਸਾਡੇ ਨਾਲ ਜੁੜੇ ਹਨ ਕਾਲਰਸ ਮੈਂ ਬੇਨਤੀ ਕਰਦੀ ਹਾਂ ਤੁਸੀਂ ਵੀ ਜੁੜੋ ਤੁਹਾਡੀ ਕਾਲ ਜ਼ਰੂਰ ਚੁੱਕਾਂਗੇ ਬ੍ਰੇਕ ਤੋਂ ਸਪਾਰ ਬ੍ਰੇਕ ਤੋਂ ਬਾਅਦ ਮੁੜ ਹਾਜ਼ਰ ਹੋਏ ਹਾਂ ਥੈਂਕ ਯੂ ਫੋਰ ਵੇਟਿੰਗ ਐਂਡ ਜਿਸ ਤਰ੍ਹਾਂ ਤੁਸੀਂ ਵੇਖ ਹੀ ਰਹੇ ਹੋ ਲਾਈਵ ਤੁਹਾਡੇ ਨਾਲ ਜੁੜਿਆ ਗੱਲ ਹੋ ਰਹੀ ਹੈ ਕਿ ਰਿਪਬਲਿਕਨ ਪਾਰਟੀ ਦਾ ਕੀ ਫਿਊਚਰ ਹੈ ਫਿਊਚਰ ਨੂੰ ਜਾਣਨ ਲਈ ਥੋੜ੍ਹੀ ਇਤਿਹਾਸ ਦੀ ਆਪਾਂ ਗੱਲ ਕੀਤੀ ਅਤੇ ਸਾਡੇ ਨਾਲ ਇਸ ਵਿਸ਼ੇ 'ਤੇ ਕਮੈਂਟ ਕਰਨ ਲਈ ਸਾਨੂੰ ਜੁਆਇਨ ਕਰੇ ਲਾਈਫ ਲੌਂਗ ਰਿਪਬਲਿਕਨ 20 ਤੋਂ ਵੱਧ ਸਾਲਾਂ ਤੋਂ ਪਾਰਟੀ ਦੇ ਨਾਲ ਜੁੜੇ ਹੋਏ ਸ਼ਖਸੀਅਤ ਦਵਿੰਦਰ ਸਿੰਘ ਜੀ ਵਰਜੀਨੀਆ ਤੋਂ ਦਵਿੰਦਰ ਜੀ ਇੱਕ ਵਾਰੀ ਫਿਰ ਤੁਹਾਡਾ ਪ੍ਰੋਗਰਾਮ ਦੇ ਵਿੱਚ ਸਵਾਗਤ ਤੁਸੀਂ ਸ਼ੁਰੂ ਤੋਂ ਹੀ ਪੋਲੀਟਿਕਸ ਵਿੱਚ ਇਨਵੋਲਵਡ ਹੋ ਪਿੱਛੋਂ ਪੰਜਾਬ ਤੋਂ ਆਫਕੋਰਸ ਜਿਸ ਤਰ੍ਹਾਂ ਸਾਡੇ ਸਾਰਿਆਂ ਦੇ ਰਗਾਂ ਦੇ ਵਿੱਚ ਪੋਲੀਟਿਕਸ ਦੌੜਦਾ ਹੀ ਦੌੜਦਾ ਹੈ ਤੁਹਾਡੇ ਵੀ ਪਰਿਵਾਰ ਦੇ ਵਿੱਚ ਇਹ ਚੀਜ਼ ਸ਼ੁਰੂ ਤੋਂ ਹੀ ਹੈਗੀ ਬਟ ਇੱਥੇ ਆ ਕੇ ਤੁਸੀਂ ਰਿਪਬਲਿਕਨ ਪਾਰਟੀ ਦੇ ਨਾਲ ਜੁੜੇ ਅਤੇ ਤੁਸੀਂ ਸਾਨੂੰ ਥੋੜ੍ਹਾ ਦੱਸਿਆ ਕਿ ਪਾਰਟੀ ਕਿਸ ਤਰ੍ਹਾਂ ਚੇਂਜ ਹੋਈ ਹੈ ਉਸ ਟਾਈਮ ਤੋਂ 90s ਤੋਂ ਜਦੋਂ ਕੰਸਰਵੇਟਿਵ ਫਿਸਕਲੀ ਕੰਸਰਵੇਟਿਵ ਫੈਮਿਲੀ ਵੈਲਿਊਜ਼ ਟ੍ਰੈਡੀਸ਼ਨਲਿਜ਼ਮ 'ਤੇ ਬੇਸਡ ਪਾਰਟੀ ਸੀਗੀ ਰੇਗਨ ਯੂ ਨੋ ਬੁਸ਼ ਸੀਨੀਅਰ ਨਿਊਟ ਗਿੰਗਰਿਜ ਇਹੋ ਜਿਹੇ ਲੋਕਾਂ ਦੇ ਨਾਲ ਜੁੜੀ ਹੋਈ ਪਾਰਟੀ ਅਤੇ ਅੱਜ ਜਦੋਂ ਆਪਾਂ ਨਵੀਂ ਰਿਪਬਲਿਕਨ ਪਾਰਟੀ ਦੀ ਗੱਲ ਕਰਦੇ ਹਾਂ ਕੀ ਰੰਗ ਰੂਪ ਇਸ ਪਾਰਟੀ ਨੂੰ ਪ੍ਰੈਜ਼ੀਡੈਂਟ ਟਰੰਪ ਨੇ ਦਿੱਤਾ ਹੈ ਉਹਦੀ ਗੱਲ ਥੋੜ੍ਹੀ ਜਿਹੀ ਹੋ ਰਹੀ ਹੈ ਦਵਿੰਦਰ ਜੀ ਕੁਝ ਕਾਲਰਸ ਵੀ ਸਾਡੇ ਨਾਲ ਜੁੜ ਚੁੱਕੇ ਹੈ ਉਹਨਾਂ ਤੋਂ ਵੀ ਮੈਂ ਸੁਣਨਾ ਚਾਹੁੰਦੀ ਹਾਂ ਬਟ ਉਸ ਤੋਂ ਪਹਿਲੇ ਆਈ ਹੈਵ ਵਨ ਕੁਐਸਚਨ ਫੋਰ ਯੂ ਇੱਕ ਸਵਾਲ ਹੈ ਤੁਹਾਡੇ ਲਈ ਯੂ ਨੋ ਇੱਕ CNN ਦਾ ਪੋਲ ਰੀਸੈਂਟਲੀ ਸਾਨੂੰ ਦੱਸਦਾ ਹੈ ਕਿ 70% ਆਫ ਰਿਪਬਲਿਕਨਸ ਇਸ ਕੰਟਰੀ ਦੇ ਵਿੱਚ ਹਲੇ ਵੀ ਨਹੀਂ ਮੰਨਦੇ ਕਿ ਪ੍ਰੈਜ਼ੀਡੈਂਟ ਬਾਈਡਨ ਲੈਜਿਟਿਮੇਟਲੀ ਇਸ ਇਲੈਕਸ਼ਨ ਨੂੰ ਜਿੱਤ ਕੇ ਪ੍ਰੈਜ਼ੀਡੈਂਟ ਬਣੇ ਹੈ ਤੁਹਾਡੀ ਕੀ ਰਾਏ ਹੈ ਇਸ ਚੀਜ਼ ਨੂੰ ਲੈ ਕੇ ਦੇਖੋ ਜਿਹੜੀ ਇਲੈਕਸ਼ਨ ਹੈਗੀ ਆ ਜਦੋਂ ਇਲੈਕਸ਼ਨ ਓਵਰ ਹੋ ਗਈ ਆ ਸਰਟੀਫਾਈਡ ਸਾਰੀਆਂ ਸਟੇਟਾਂ ਨੇ ਕਰ ਦਿੱਤਾ ਤੇ ਇਹ ਲੀਗਲਾਈਜ਼ ਹੋ ਗਈ ਹੈ ਸੋ ਇਹਦੇ ਵਿੱਚ ਹੁਣ ਇਹਦੇ ਬਾਰੇ ਇਹ ਕਹਿਣਾ ਵੀ ਉਹ ਜਿੱਤੇ ਨਹੀਂ ਜਿੱਤੇ ਉਹਦੇ ਬਾਰੇ ਸਾਨੂੰ ਨਹੀਂ ਜਾਣਾ ਚਾਹੀਦਾ ਜਿਵੇਂ ਜਨਵਰੀ 7 ਨੂੰ ਸੈਨੇਟਰ ਲੈਂਜੀ ਗ੍ਰਾਮ ਜੋ ਕਿ ਸਾਰਿਆਂ ਨੂੰ ਵੱਡਾ ਸਪੋਰਟਰ ਪ੍ਰੇਨ ਟਰੰਪ ਦਾ ਹੈਗਾ ਤੇ ਉਹਨਾਂ ਨੇ ਈਵਨ $500,000 ਉਹਨਾਂ ਦੇ ਫੰਡ ਲਈ ਡੋਨੇਟ ਵੀ ਕੀਤਾ ਸੀ ਇਲੈਕਸ਼ਨ ਤੋਂ ਬਾਅਦ ਉਹਨਾਂ ਨੇ ਵੀ ਫਲੋਰ ਤੋਂ ਇਹ ਕਿਹਾ ਸੀ ਵੀ ਮੈਂ ਸਾਰਿਆਂ ਨੂੰ ਵੱਧ ਚਾਹੁੰਦਾ ਸੀ ਕਿ ਜੋ ਬਾਈਡਨ ਹਾਰੇ ਪਰ ਇਨਫ ਇਜ਼ ਇਨਫ ਹੁਣ ਜਿਹੜੀ ਹੈਗੀ ਆ ਇਲੈਕਸ਼ਨ ਓਵਰ ਹੈਗੀ ਆ ਸਾਨੂੰ ਫੋਕਸ ਕਰਨਾ ਚਾਹੀਦਾ ਫਿਊਚਰ ਦੇ ਉੱਤੇ ਕੰਟਰੀ ਦਾ ਫਿਊਚਰ ਹੈ
ਕਿਉਂਕਿ ਅਗਰ ਰਿਪਬਲਿਕਨ ਪਾਰਟੀ ਨੇ ਦੁਬਾਰਾ ਪੈਰਾਂ ਤੇ ਪੂਰੇ ਖੜ ਕੇ 2022 ਤੇ ਫੋਕਸ ਕਰਨ ਦੀ ਲੋੜ ਹੈ ਤੇ ਜਿਹੜੀ ਇਲੈਕਸ਼ਨ ਹੈਗੀ ਓਵਰ ਹੈਗੀ ਆ ਕਿਉਂਕਿ ਫਰਾਡ ਕਿਤੇ ਵੀ ਇੰਨਾ ਜ਼ਿਆਦਾ ਨਹੀਂ ਹੋਇਆ ਕਿ ਜਿਹੜਾ ਉਹ ਇਲੈਕਸ਼ਨ ਨੂੰ ਓਵਰਟਰਨ ਕਰ ਦੇਵੇ ਥੋੜੀਆਂ ਬਹੁਤੀਆਂ ਰੈਗੂਲਰਿਟੀ 5-4 ਵੋਟਾਂ ਇਧਰ ਉਧਰ ਹਮੇਸ਼ਾ ਹੀ ਹੋ ਜਾਂਦੀਆਂ ਜੀ ਜੀ ਦਵਿੰਦਰ ਸਿੰਘ ਜੀ ਤੁਸੀਂ ਲਿੰਜੀ ਗ੍ਰੈਮ ਦਾ ਨਾਮ ਲਿੱਤਾ ਲਿੰਜੀ ਗ੍ਰੈਮ ਨੇ ਰੀਸੈਂਟਲੀ ਇਹ ਵੀ ਕਿਹਾ ਹੈ ਕਿ ਪ੍ਰੈਜ਼ੀਡੈਂਟ ਟਰੰਪ ਤੋਂ ਬਗੈਰ ਰਿਪਬਲਿਕਨ ਪਾਰਟੀ ਦਾ ਕੋਈ ਫਿਊਚਰ ਹੀ ਨਹੀਂ ਹੈਗਾ ਪਿਛਲੇ ਹਫਤੇ ਦੀ ਇਹ ਹੈਡਲਾਈਨ ਸੀਗੀ ਸੋ ਇੱਕ ਪਾਸੇ ਪ੍ਰੈਜ਼ੀਡੈਂਟ ਟਰੰਪ ਜੋ ਹਲੇ ਵੀ ਐਲਾਨ ਕਰ ਰਿਹਾ ਕਿ ਇਹ ਇਲੈਕਸ਼ਨ ਬਹੁਤ ਵੱਡਾ ਲਾਈ ਬਹੁਤ ਵੱਡਾ ਝੂਠ ਹੈਗਾ ਫਰਾਡ ਹੋਇਆ ਉਹਨਾਂ ਦੇ ਨਾਲ ਅਤੇ ਦੂਜੇ ਪਾਸੇ ਲਿੰਜੀ ਗ੍ਰੈਮ ਐਂਡ ਵੱਖ ਵੱਖ ਰਿਪਬਲਿਕਨਸ ਪ੍ਰੈਜ਼ੀਡੈਂਟ ਟਰੰਪ ਦੇ ਨਾਲ ਆਪਣੀ ਗੱਡੀ ਜੋੜ ਕੇ ਅੱਗੇ ਤੁਰਨਾ ਚਾਹੁੰਦੇ ਹਾਂ ਇਹਦੇ ਬਾਰੇ ਮੈਂ ਹੋਰ ਗੱਲ ਕਰਨਾ ਚਾਹੁੰਦੀ ਕੁਝ ਕਾਲਰਸ ਵੀ ਆਪਣੇ ਵਿਚਾਰ ਸਾਂਝੇ ਕਰਨਾ ਚਾਹੁੰਦੇ ਸਤਿ ਸ਼੍ਰੀ ਅਕਾਲ ਤੁਸੀਂ ਔਨ ਏਅਰ ਹੋ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਦੱਸੋ ਤੁਸੀਂ ਔਨ ਏਅਰ ਹੋ ਹਾਂਜੀ ਮੈਂ ਪੋਲਿਟਿਕਸ ਵਿੱਚ ਨਹੀਂ ਗਿਆ ਪਰ ਮੈਂ ਉਪਮਾ ਜੀ ਨਾਲ ਉਹਨਾਂ ਨੇ ਕਹੀ ਜੋ ਬਣੀ ਇੱਕ ਵਾਰੀ ਅੱਛਾ ਜੀ ਥੈਂਕ ਯੂ ਸੋ ਮੱਚ ਤੁਸੀਂ ਇਹ ਸਾਡੇ ਨਾਲ ਸ਼ੇਅਰ ਕੀਤਾ ਪ੍ਰੈਜ਼ੀਡੈਂਟ ਓਬਾਮਾ ਜੀ ਦੀ ਇਹਨਾਂ ਨੇ ਇੱਕ ਵਾਰੀ ਟਾਈ ਬੰਦੀ ਸੀ ਸਤਿ ਸ਼੍ਰੀ ਅਕਾਲ ਤੁਸੀਂ ਔਨ ਏਅਰ ਹੋ ਸਤਿ ਸ਼੍ਰੀ ਅਕਾਲ ਜੀ ਹਾਂਜੀ ਦੱਸੋ ਤੁਸੀਂ ਔਨ ਏਅਰ ਹੋ ਹੈਲੋ ਸਤਿ ਸ਼੍ਰੀ ਅਕਾਲ ਮੈਂ ਕੈਲੀਫੋਰਨੀਆ ਤੋਂ ਕਾਲ ਕਰਦਾ ਜੀ ਮੇਰਾ ਇੱਕ ਸਮਾਲ ਕਮੈਂਟ ਤੇ ਕੁਐਸਚਨ ਹੈ ਦਵਿੰਦਰ ਸਿੰਘ ਜੀ ਦੇ ਜੀ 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 ਦੱਸੋ ਮੇਰਾ ਫਰਸਟ ਕੁਐਸਚਨ ਤਾਂ ਇਹ ਹੈ ਜੀ ਮੇਰਾ ਤੇ ਆਈ ਐਮ ਅ ਰਜਿਸਟਰਡ ਇੰਡੀਪੈਂਡੈਂਟ ਇਨ ਕੈਲੀਫੋਰਨੀਆ ਸੋ ਆਈ ਫੋਲੋ ਰਿਪਬਲਿਕਨ ਪਾਰਟੀ ਵੈਰੀ ਕਲੋਜ਼ਲੀ ਲਾਸਟ 20-25 ਇਅਰਸ ਪਹਿਲਾਂ ਤਾਂ ਗੱਲ ਇਹ ਦੱਸਣ ਇਹ ਕਿ ਟਰੰਪ ਸਾਹਿਬ ਤਾਂ ਰਿਪਬਲਿਕਨ ਸੀਗੇ ਹੀ ਨਹੀਂ ਟਿਲ ਈਅਰ 2000 ਹੀ ਵਾਜ਼ ਨਾਟ ਈਵਨ ਪ੍ਰੋ ਲਾਈਫ ਔਰ ਰਿਪਬਲਿਕਨ ਨੰਬਰ 1 ਸੈਕੰਡਲੀ ਦਵਿੰਦਰ ਸਿੰਘ ਜੀ ਕਹਿੰਦੇ ਕਿ ਉਹ ਸਮਾਲ ਮਾਰਜਨ ਨਾਲ ਲੂਜ਼ ਕੀਤੇ ਆ ਜੋਰਜੀਆ ਚ ਕਹਿੰਦੇ 14,000-18,000 ਵੋਟਸ ਆਈ ਵਾਂਟ ਟੂ ਟੈਲ ਕਿ ਇਹ ਟਰੰਪ ਲੋਸਟ ਬਾਈ ਲੈਂਡ ਸਲਾਈਡ No Republican president lose Arizona or Georgia. And my last point is, Trump was opposed to legal immigrants, legal immigration. That means he doesn't like brown people coming from India, Mexico, or that's true. His advisor Miller told him the brown Stephen and minority Miller, is going to yes. be the majority. Ji. So could you please answer these couple of questions? Thank you very much. Sasikal. Thank you, Sasikal ji. Next caller, to pehle Devinder ji, main tonu mauka dena chahwangi caller nu respond karan da. ਦੇਖੋ ਜਿਹੜੀ ਇਲੈਕਸ਼ਨ ਹੈਗੀ ਜਿਵੇਂ ਉਹਨਾਂ ਦੇ ਕਾਲਰ ਸਾਹਿਬ ਨੇ ਕੀਤੀ ਆ ਉਹਨਾਂ ਦਾ ਬੜਾ ਧੰਨਵਾਦ 92 ਦੇ ਵਿੱਚ ਜਿਹੜਾ ਕਲਿੰਟਨ ਦਾ ਜਿੱਤਣ ਦਾ ਕਾਰਨ ਸੀ ਉਹ ਇਹ ਸੀ ਵੀ ਰੋਸਬਰੋ ਖੜਿਆ ਸੀ ਤੇ ਉੱਥੋਂ ਜਿਹੜੀ ਉਸ ਵੇਲੇ ਵੀ ਜਿਹੜੀ ਜਾਰਜੀਆ ਸਟੇਟ ਸੀਗੀ ਉਹ ਡੈਮੋਕ੍ਰੇਟ ਨੇ ਪਿੱਕ ਕਰ ਲਈ ਸੀਗੀ ਸੋ ਜਿਹੜੇ ਡੈਮੋਗ੍ਰਾਫਿਕਲੀ ਚੇਂਜ ਹੁੰਦੀ ਆ ਤੇ ਦੂਸਰੀ ਗੱਲ ਜਿਹੜੀ ਵਾਰ ਵਾਰ ਅਸੀਂ ਕਹਿੰਦੇ ਇਹ ਆ ਜਿਵੇਂ ਤੁਸੀਂ ਟੈਕਸਿਸ ਦੀ ਐਗਜ਼ਾਮਪਲ ਲੈ ਲਓ ਟੈਕਸ ਜਿਹੋ ਜਿਹੀ ਸਟੇਟ ਆ ਜਿਹੜੀ ਰਿਪਬਲਿਕਨ ਹਮੇਸ਼ਾ ਉੱਥੋਂ ਜਿੱਤਦੇ ਆ ਰਹੇ ਨੇ ਉਹ ਟੈਕਸ ਦੇ ਵਿੱਚ ਜਿਹੜੇ ਵਾਈਟ ਅਮਰੀਕਨ ਹੈਗੇ ਨੇ ਦੇ ਆਰ ਰਫਲੀ 42% 38% ਤਾਂ ਉੱਥੇ ਹਿਸਪੈਨਿਕ ਹੈਗੀ ਆ ਕਮਿਊਨਿਟੀ ਸੋ ਇਹ ਜਿਹੜਾ ਵਾਰ ਵਾਰ ਇਹ ਕਹਿਣਾ ਵੀ ਜਿਹੜੀ ਲੀਗਲ ਇਮੀਗ੍ਰੇਸ਼ਨ ਬਿਲਕੁਲ ਉਹ ਜਿਹੜਾ ਸਾਡੇ 'ਚ ਜਿਹੜਾ ਇਮੀਗ੍ਰੇਸ਼ਨ ਸਿਸਟਮ ਆ ਬਿਲਕੁਲ ਬਰੋਕ ਹੋ ਚੁੱਕਿਆ ਅਤੇ ਉਹਦੇ ਵਿੱਚ ਲੀਗਲ ਇਮੀਗ੍ਰੇਸ਼ਨ ਦੀ ਸਾਨੂੰ ਜ਼ਰੂਰਤ ਹੈ ਜਿਵੇਂ ਸੈਂਸਸ ਦੇ ਨੰਬਰ ਹੁਣੇ ਆਏ ਨੇ ਇਹ ਵਰਸਟ ਜਿਹੜਾ ਹੈਗਾ ਆਫਟਰ ਗ੍ਰੇਟ ਡਿਪਰੈਸ਼ਨ ਸਿਰਫ 7.3% ਸੋਰੀ 7.4% ਗਰੋਥ ਹੋਈ ਹੈ ਤੇ 7.3% ਸੋ ਇਸ ਕਰਕੇ ਸਾਨੂੰ ਇਮੀਗ੍ਰੇਸ਼ਨ ਦੀ ਬਿਲਕੁਲ ਜ਼ਰੂਰਤ ਹੈ ਲੀਗਲ ਦੀ ਪਰ ਇਲੀਗਲ ਦੀ ਨਹੀਂ ਲੀਗਲ ਦੀ ਜ਼ਰੂਰਤ ਹੈ ਕਿਉਂਕਿ ਜਿਹੜੀ ਉਹਨਾਂ ਜਿਹੜੀ ਸਾਡੇ ਕੋਲ ਜਿੰਨੇ ਚਿਰ ਵਰਕ ਫੋਰਸ ਨਹੀਂ ਹੋਊਗੀ ਕਿਉਂਕਿ ਜਿਹੜੀ ਸਾਡੀ ਪਾਪੂਲੇਸ਼ਨ ਆ ਉਹ 65 ਐਂਡ ਅਬਵ ਜਿਹੜੀ ਹੈਗੀ ਆ ਉਹ ਡੈਮੋਗ੍ਰਾਫਿਕ ਜ਼ਿਆਦਾ ਵੱਧ ਰਿਹਾ ਵਾ ਸੋ ਇਸ ਕਰਕੇ ਇਹ ਪ੍ਰੈਜ਼ੀਡੈਂਟ ਟਰੰਪ ਜਿਹੜੇ ਸੀਗੇ ਉਹ ਇਹਨੂੰ ਫਿਕਸ ਕਰਨਾ ਦੇ ਹੱਕ ਵਿੱਚ ਸੀਗੇ ਤੇ ਇਹ ਪਰ ਜਿਹੜੇ ਡੈਮੋਕ੍ਰੇਟ ਨੇ ਸਿਰਫ ਇਹਨੂੰ ਹਮੇਸ਼ਾ ਇਲੈਕਸ਼ਨ ਦਾ ਮੁੱਦੇ ਤੱਕ ਰੱਖਦੇ ਨੇ ਇਲੈਕਸ਼ਨ ਦੇ ਮੁੱਦੇ ਤੋਂ ਅੱਗੇ ਗੱਲ ਨਹੀਂ ਕਰਦੇ ਲੀਗਲ ਇਮੀਗ੍ਰੇਸ਼ਨ ਹੋਣੀ ਚਾਹੀਦੀ ਆ ਪੁਆਇੰਟ ਬੇਸ ਤੇ ਇਹਦਾ ਜਿਹੜਾ ਸਿਸਟਮ ਆ ਦਵਿੰਦਰ ਜੀ ਮੈਂ ਜ਼ਰੂਰ ਤੁਹਾਡੀ ਇੱਕ ਗੱਲ ਦੇ ਨਾਲ ਸਹਿਮਤੀ ਰੱਖਦੀ ਹਾਂ ਪ੍ਰੈਜ਼ੀਡੈਂਟ ਟਰੰਪ ਨੇ ਇਮੀਗ੍ਰੇਸ਼ਨ ਨੂੰ ਲੈ ਕੇ ਕੁਛ ਫੇਵਰੇਬਲ ਚੀਜ਼ਾਂ ਜ਼ਰੂਰ ਕਹੀਆਂ ਬਟ ਜਿਸ ਤਰ੍ਹਾਂ ਕਾਲਰ ਨੇ ਕਿਹਾ ਸਟੀਵਨ ਮਿਲਰ ਜੋ ਉਹਨਾਂ ਦੇ ਟੌਪ ਐਡਵਾਈਜ਼ਰ ਸੀਗੇ ਇਮੀਗ੍ਰੇਸ਼ਨ ਨੂੰ ਲੈ ਕੇ ਆਨ ਰੈਕਰਡ ਵੈਰੀ ਪ੍ਰੋਟੈਕਸ਼ਨਿਸਟ ਵੈਰੀ ਵਾਲ ਖੜੀ ਕਰਨ ਵਾਲੇ ਉਹਨਾਂ ਦੇ ਮਾਇੰਡਸੈਟ ਸੀਗਾ ਸਟੀਵਨ ਮਿਲਰ ਵਾਂਟਡ ਟੂ ਸ਼ਟ ਦ ਬੋਰਡਰਸ ਡਾਊਨ ਮਤਲਬ ਇਹ ਉਹਨਾਂ ਦੀ ਜਾਣੀ ਹੋਈ ਫਿਲੋਸਫੀ ਸੀਗੀ ਕੱਟਰ ਇੱਕ ਕਿਸਮ ਦੇ ਇਸ ਚੀਜ਼ ਨੂੰ ਲੈ ਕੇ ਅਤੇ ਅਗਰ ਉਹ ਉਹਨਾਂ ਦੇ ਟੌਪ ਐਡਵਾਈਜ਼ਰ ਹੈ ਵੀ ਹੈਵ ਟੂ ਵੰਡਰ ਕਿ ਕਿਸ ਤਰ੍ਹਾਂ ਦੀ ਉਹਨਾਂ ਦੀ ਮਾਇੰਡਸੈਟ ਇਸ ਚੀਜ਼ ਨੂੰ ਲੈ ਕੇ ਡਿਵੈਲਪ ਹੋ ਰਹੀ ਹੈ ਸਤਿ ਸ਼੍ਰੀ ਅਕਾਲ ਤੁਸੀਂ ਔਨ ਏਅਰ ਹੋ ਹਾਂਜੀ ਅਸਮਿਤਾ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਕੌਣ ਬੋਲ ਰਹੇ ਹੋ ਕਿੱਥੋਂ ਬੋਲ ਰਹੇ ਹੋ ਮੈਂ ਗੁਰਚਰਨ ਸਿੰਘ ਗਰੇਵਾਲ ਬੋਲ ਰਿਹਾ ਮਲਵਾਕੀ ਤੋਂ ਸਤਿ ਸ਼੍ਰੀ ਅਕਾਲ ਗਰੇਵਾਲ ਜੀ ਦੱਸੋ
हाँ जी, पहला तो वीर दविंदर सिंह जी ने बड़े ही चंगे पॉइंट दसे आ, ते मैं इन्हां दे सारे पॉइंटां नाल बिल्कुल एग्री कर दाना। ते तुसी प्रोग्राम शुरू कीता सीगा लिज चेनी दे नाल के उनू वोट पा के ओ हटाउणा चाहुंदे आ जी, ते उन्होंने बयान दिता ट्रंप दे अगेंस्ट, तुसी कह रहे हो भी तां उनू हटाउणा चाहुंदे आ जी। ਤੇ ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਕਿ ਇਹ ਉਸ ਬੰਦੇ ਦੀ ਬੇਟੀ ਹੈ, ਤੁਹਾਨੂੰ ਪਤਾ ਹੀ ਹੈ ਸਾਰਾ, ਜੇ ਤੁਹਾਨੂੰ ਰਿਮਾਈਂਡ ਹੈ ਜੀ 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 ਪਲੀਜ਼। ਉਸ ਬੰਦੇ ਦੀ ਬੇਟੀ ਹੈ ਜਿਹੜਾ ਕਿ ਇਰਾਕ ਵਾਰ ਦਾ ਝੂਠਾ ਆਰਕੀਟੈਕਟਰ ਸੀਗਾ, ਜਿਹਨੇ ਪੂਰੀ ਕਹਾਣੀ ਝੂਠੀ ਬਣਾ ਕੇ ਸਾਰੀ ਇਰਾਕ ਵਾਰ ਸ਼ੁਰੂ ਕੀਤੀ ਸੀ, ਜਿਹਦੇ ਨਾਲ ਲੱਖਾਂ ਹੀ ਲੋਕ ਮਾਰੇ ਗਏ ਸੀ, ਲੱਖਾਂ ਹੀ ਲੋਕ ਬੇਘਰ ਹੋਏ ਸੀ, ਹਲੇ ਵੀ ਵਿਚਾਰੇ ਬੇਘਰ ਬੈਠੇ ਆ। ਕੀ ਇਹਨੇ ਕਦੇ ਆਪਦੇ ਪਿਓ ਦੀਆਂ ਪਾਲਿਸੀਆਂ ਦੇ ਅਗੇਂਸਟ ਕੋਈ ਬਿਆਨ ਦਿੱਤਾ ਜਿਹੜੀਆਂ ਟੋਟਲੀ ਝੂਠੀਆਂ ਸੀਗੀਆਂ ਜੀ? ਦਵਿੰਦਰ ਜੀ, ਮੈਂ ਤੁਹਾਨੂੰ ਵੀ ਮੌਕਾ ਦੇਵਾਂਗੀ, ਆਲਦੋ ਉਹਨਾਂ ਨੇ ਤੁਹਾਡੀ ਹੱਕ ਦੀ ਗੱਲ ਕੀਤੀ ਹੈ, ਬਟ ਇੱਥੇ ਮੈਂ ਸਿਰਫ ਇਹ ਕਹਿਣਾ ਚਾਹੁੰਦੀ ਹਾਂ ਵਿਊਅਰਸ ਨੂੰ ਕਿ ਲਿਜ ਚੇਨੀ ਆਮ ਨੂੰ ਰੱਖਿਆ ਜਾਏ, ਹਟਾਇਆ ਜਾਏ, ਉਹਦੀ ਗੱਲ ਨਹੀਂ ਹੋ ਰਹੀ, ਅਸੂਲਾਂ ਦੀ ਗੱਲ ਹੋ ਰਹੀ। ਇਟਸ ਅਬਾਊਟ ਦ ਪ੍ਰਿੰਸੀਪਲ। ਇਸ ਕੰਟਰੀ ਦਾ ਸਭ ਤੋਂ ਪਹਿਲਾ ਅਸੂਲ ਇਜ਼ ਫਰੀਡਮ ਆਫ ਸਪੀਚ। ਅਗਰ ਲਿਜ ਚੇਨੀ ਨੇ ਆਪਣੀ ਸੱਚਾਈ ਅੱਗੇ ਰੱਖੀ ਹੈ ਤਾਂ ਉਹਨੂੰ ਉਸ ਚੀਜ਼ ਲਈ ਕਿਉਂ ਪਨਿਸ਼ ਕੀਤਾ ਜਾ ਰਿਹਾ ਹੈ? ਦੈਟਸ ਦ ਕੁਐਸਚਨ ਹੀਅਰ। ਦਵਿੰਦਰ ਜੀ, ਤੁਹਾਨੂੰ ਲੱਗਦਾ ਹੈ ਕਿ ਲਿਜ ਚੇਨੀ ਨੂੰ ਇਸ ਤਰ੍ਹਾਂ ਆਪਣੀ ਪੁਜ਼ੀਸ਼ਨ ਤੋਂ ਹਟਾਉਣਾ ਜਾਇਜ਼ ਹੈ? ਬਿਕੋਜ਼ ਉਹਨੇ ਇਹ ਕਿਹਾ ਕਿ ਇਹ ਇਲੈਕਸ਼ਨ ਨੂੰ ਲੈ ਕੇ ਪ੍ਰੈਜ਼ੀਡੈਂਟ ਟਰੰਪ ਇੱਕ ਝੂਠ ਫੈਲਾ ਰਿਹਾ ਹੈ। ਦੇਖੋ, ਇਹ ਅਸਲ ਗੱਲ ਇਹ ਨਹੀਂ ਹੈਗੀ। ਮੇਨ ਜਿਹੜਾ ਮੁੱਦਾ ਹਮੇਸ਼ਾ ਹਮੇਸ਼ਾ ਆਪਾਂ ਕਹਿੰਦੇ ਸਟੋਰੀ ਪਿੱਛੇ ਸਟੋਰੀ ਹੁੰਦੀ ਹੈ। ਲਿਜ ਚੇਨੀ ਨੂੰ ਪਹਿਲਾਂ ਇਹ ਰਿਪਬਲਿਕਨ ਐਸੇ ਸਾਲ 161 ਵਰਸਸ 45 ਵੋਟਾਂ ਦੇ ਨਾਲ ਜਿਤਾਉਂਦੇ ਵੀ ਨੇ, ਤੇ ਅੱਜ ਗੱਲ ਆਪਾਂ ਕਰਦੇ ਹਾਂ ਫਰੀਡਮ ਆਫ ਸਪੀਚ ਦੀ। ਇਹਦੇ ਕਰਕੇ ਅਗਰ ਜਿਹੜੇ ਮੈਂਬਰ ਨੇ ਕਾਂਗਰਸ ਜਿਹੜੇ ਮੈਂਬਰ ਹੈਗੇ ਨੇ ਉਹ ਵੋਟ ਪਾ ਕੇ ਹਲੀਸ ਨੂੰ ਲਿਆਉਣਾ ਚਾਹੁੰਦੇ ਨੇ, ਤੇ ਇਹ ਵੀ ਉਹਨਾਂ ਦੀ ਫਰੀਡਮ ਆਫ ਸਪੀਚ ਹੈਗੀ ਆ। ਤੇ ਦੂਸਰੀ ਜਿਹੜੀ ਵਾਰ ਵਾਰ ਗੱਲ ਇੱਕ ਉਹ ਆ ਜਾਂਦੀ ਹੈ ਵਿੱਚ ਕੇ ਜੀ ਇਹ ਜੀ ਟਰੰਪ ਦਾ ਪਾਰਟੀ ਦੇ, ਹਮੇਸ਼ਾ ਹੀ ਜਦੋਂ ਵੀ ਕੋਈ ਲੀਡਰ ਆਉਂਦਾ ਵਾ ਉਹਦੇ ਨਾਲ ਉਹਦੇ ਜਿਹੜੇ ਹੁੰਦੇ ਨੇ ਵੋਟਰ ਉਹ ਜੁੜ ਜਾਂਦੇ ਨੇ। ਜਿਵੇਂ ਅੱਜ ਤੱਕ ਅਸੀਂ ਕਹਿੰਦੇ ਹਾਂ ਰੇਗਨ ਡੈਮੋਕਰੇਟਸ, ਤੇ ਅਸੀਂ ਕਹਿੰਦੇ ਹਾਂ ਕੈਨੇਡੀ ਡੈਮੋਕਰੇਟਸ, ਤੇ ਅਸੀਂ ਇਸ ਤੋਂ ਵੀ ਪਹਿਲਾਂ ਇਤਿਹਾਸ ਰਿਪਬਲਿਕਨ ਹਿਸਟਰੀ ਦੇ ਅਮੈਰੀਕਨ ਦੇ ਵਿੱਚ ਜਾਵੋ, ਇਹਨਾਂ ਤੋਂ ਵੀ ਵੱਧ ਜਿਹੜੇ ਪੱਕੇ ਹੈਗੇ ਨੇ ਉਹ ਐਂਡਰੂ ਜੈਕਸਨ ਦੇ ਹੈਗੇ ਨੇ। ਜਿਹਦੇ ਪਾਸੇ ਐਂਡਰੂ ਜੈਕਸਨ ਦੇ ਸਪੋਰਟਰ ਰਲ ਜਾਂਦੇ ਨੇ ਉਹ ਪਾਰਾ ਨੋਰਮਲੀ ਉਹ ਪਾਸਾ ਜਿੱਤ ਜਾਂਦਾ। ਸੋ ਇਸੇ ਤਰ੍ਹਾਂ ਜਿਵੇਂ ਇੰਡੀਆ ਦੇ ਵਿੱਚ ਵੀ ਹੁੰਦਾ, ਇੱਕ ਡੈਫੀਨੇਟਲੀ ਹੈਗਾ ਵੀ ਪਰਸਨੈਲਿਟੀ ਨਾਲ ਲੋਕੀ ਜੁੜਦੇ ਆ, ਪਰ ਜਿਹੜਾ ਵਾਰ ਵਾਰ ਰਿਪਬਲਿਕਨ ਪਾਰਟੀ ਤੇ ਇਲਜ਼ਾਮ ਲਾਇਆ ਜਾਂਦਾ ਜੀ ਇਹਦੇ ਵਿੱਚ ਸਿਰਫ ਟਰੰਪ ਕਰਕੇ ਜਿੱਤ ਰਿਹਾ, ਦੈਟਸ ਨਾਟ ਟਰੂ। ਉਹਦੀ ਵਰਜੀਨੀਆ ਤੁਸੀਂ ਐਗਜ਼ਾਮਪਲ ਲੈ ਲਓ, ਜਿਹੜਾ ਚੱਕ ਸਮਿਥ ਸੀਗਾ ਉਹਨੂੰ 100% ਸਪੋਰਟ ਸੀ ਟੋਟਲ ਟਰੰਪ ਬੇਸ ਦੀ, ਪਰ ਜੇਸਨ ਮਾਇਰ ਅਟਾਰਨੀ ਜਨਰਲ ਲਈ ਜਿੱਤਿਆ। ਤੇ ਜਿਹੜੀ ਗਵਰਨਰ ਦੀ ਰੇਸ ਹੈ ਜਿਹੜਾ ਗਲੈਨ ਜੈਨਕਨ ਮੋਸਟ ਪ੍ਰੋਬਬਲੀ ਜਿੱਤ ਜਾਏਗਾ ਤਕਰੀਬਨ 1.5 ਘੰਟੇ ਬਾਅਦ ਉਹਦਾ ਰਿਜ਼ਲਟ ਪੂਰਾ ਫਾਈਨਲ ਆ ਜਾਏਗਾ, ਤੇ ਉਹ ਜਿਹੜੇ ਹੈਗੇ ਨੇ ਉਹਨਾਂ ਨੂੰ ਟਰੰਪ ਬੇਸ ਦੀ ਸਪੋਰਟ ਨਹੀਂ ਸੀ। ਟਰੰਪ ਬੇਸ ਦੀ ਸਪੋਰਟ ਤਾਂ ਤੀਜੇ ਨੰਬਰ ਤੇ ਆਉਣ ਵਾਲੀ ਅਮੈਂਡਾ ਚੇਜ਼ ਨੂੰ ਸੀ 100%। ਸੋ ਇਸ ਕਰਕੇ ਇਹ ਬਿਨਾਂ ਮਤਲਬ ਤੋਂ ਕਈ ਵਾਰੀ ਮੀਡੀਆ ਤੇ ਜ਼ਿਆਦਾ ਰੌਲਾ ਪਾਉਂਦੇ ਨੇ। ਇਹ ਫਰੀਡਮ ਆਫ ਸਪੀਚ ਆ, ਪਾਰਟੀਆਂ ਦੇ ਵਿੱਚ ਹੁੰਦੀ ਆ। ਜੇ ਜਿਹੜੀ ਡੈਮੋਕਰੇਟ ਪਾਰਟੀ ਆ 2018 ਦੇ ਵਿੱਚ AOC ਉਹ ਵੀ ਜਿਹੜਾ ਕਾਂਗਰਸਮੈਨ ਨੂੰ ਹਰਾਇਆ ਸੀ ਪ੍ਰਾਇਮਰੀ 'ਚ, ਉਹ ਵੀ ਥਰਡ ਰੈਂਕਿੰਗ ਲਈ ਰੈਡੀ ਸੀਗਾ। ਸੋ ਇਸ ਕਰਕੇ ਪਾਰਟੀ ਦੇ ਵਿੱਚ ਖਿੱਚੋ ਤਾਂ ਇਟਸ ਫਾਈਨ, ਇਹ ਸਾਡੀ ਇੱਕ ਚੰਗੀ ਪੋਲਿਟਿਕਸ ਦੀ ਨਿਸ਼ਾਨੀ ਹੈ। ਆਈ ਮੀਨ AOC ਤਾਂ ਜੋ ਕਰਾਉਲੀ ਨੂੰ ਇੱਕ ਇਲੈਕਸ਼ਨ ਦੇ ਵਿੱਚ ਹਰਾ ਕੇ ਉਹ ਸੀਟ ਉਹਨੇ ਲਿੱਤੀ ਸੀ। ਸੋ ਸਟੈਫਨਿਕ ਔਰ ਲਿਜ਼ ਚੇਨੀ ਦਾ ਸਿਨੈਰੀਓ ਥੋੜ੍ਹਾ ਜਿਹਾ ਵੱਖਰਾ ਹੈਗਾ, ਬਟ ਆਈ ਡੂ ਵਾਂਟ ਟੂ ਆਸਕ ਯੂ, ਆਈ ਮੀਨ ਮੇਨ ਮੁੱਦਾ ਆਪਾਂ ਜ਼ਰੂਰ ਲਿਜ਼ ਚੇਨੀ ਦੀ ਗੱਲ ਕਰ ਰਹੇ ਹਾਂ, ਨਾ ਕਿ ਉਹਦੇ ਪਰਿਵਾਰ ਕਰਕੇ, ਨਾ ਕਿ ਉਹਦੇ ਬਿਆਨ ਕਰਕੇ, ਬਟ ਕਿਸ ਤਰ੍ਹਾਂ ਰਿਪਬਲਿਕਨ ਪਾਰਟੀ ਇਸ ਬਿਆਨ 'ਤੇ ਰਿਐਕਟ ਕਰੀ ਉਸ ਚੀਜ਼ ਨੂੰ ਲੈ ਕੇ, ਅਸੂਲਾਂ ਦੀ ਗੱਲ ਹੋ ਰਹੀ ਹੈ। ਹੁਣ ਥੋੜ੍ਹੀ ਜਿਹੀ ਗੱਲ ਕਰਦੇ ਹਾਂ ਪੋਲੀਟਿਕਸ ਦੀ। ਦਵਿੰਦਰ ਜੀ, ਤੁਸੀਂ ਇਸ ਪਾਰਟੀ ਨੂੰ 20 ਤੋਂ ਵੱਧ ਸਾਲਾਂ ਤੋਂ ਫਾਲੋ ਕਰ ਰਹੇ ਹੋ, ਅਤੇ ਤੁਸੀਂ ਪੋਲੀਟਿਕਸ ਦੀ ਬਹੁਤ ਹੀ ਡੂੰਘੀ ਸਮਝ ਰੱਖਦੇ ਹੋ। ਰਿਪਬਲਿਕਨ ਪਾਰਟੀ ਦਾ ਫਿਊਚਰ ਅਗਰ ਉਹ ਟਰੰਪ ਦੇ ਨਾਲ ਜੋੜ ਕੇ ਅੱਗੇ ਚੱਲਦੇ ਹੈ, ਜ਼ਿਆਦਾ ਪੋਜ਼ਿਟਿਵ ਹੈਗਾ, ਜ਼ਿਆਦਾ ਬ੍ਰਾਈਟ ਹੈ, ਜਾਂ ਪ੍ਰੈਜ਼ੀਡੈਂਟ ਟਰੰਪ ਦੀ ਜੋ ਲੈਗੇਸੀ ਰਹੀ ਹੈ ਉਹਦੇ ਨਾਲ ਥੋੜ੍ਹਾ ਜਿਹਾ ਆਪਣੇ ਆਪ ਨੂੰ ਤੋੜ ਲੈਂਦੇ ਹੈ, ਤਦ ਉਹਨਾਂ ਲਈ ਜ਼ਿਆਦਾ ਫਾਇਦਾ ਹੈ? ਦੇਖੋ, ਪ੍ਰੈਜੀਡੈਂਟ ਟਰੰਪ ਦਾ ਜਿਹੜਾ ਫੈਕਟਰ ਹੈਗਾ ਉਹ ਰਿਪਬਲਿਕਨ ਪਾਰਟੀ 'ਚ ਰਹੇਗਾ, ਕੁਝ ਇਲੈਕਸ਼ਨਾਂ ਤੱਕ ਹਜੇ ਹੋਰ ਚੱਲੇਗਾ, ਪਰ ਜਿਹੜੀ ਰਿਪਬਲਿਕਨ ਪਾਰਟੀ ਉਹਦਾ ਫਿਊਚਰ ਬਹੁਤ ਬ੍ਰਾਈਟ ਹੈ, ਕਿਉਂਕਿ ਉਹਨਾਂ ਦੀਆਂ ਜਿਹੜੀਆਂ ਪੋਲਿਸੀਜ਼ ਨੇ
ਉਹ ਬੜੀਆਂ ਚੰਗੀਆਂ ਨੇ। ਜਿਵੇਂ ਤੁਸੀਂ ਸੈਂਸਸ ਦੇ ਨੰਬਰ ਲੈ ਲਓ, ਅਮਰੀਕਾ ਦੇ ਵਿੱਚ ਟੋਟਲ 7 ਸੀਟਾਂ ਦੀ ਇੱਧਰ ਉੱਧਰ ਸਟੇਟ ਟੂ ਸਟੇਟ ਮੂਵ ਹੋਈਆਂ ਨੇ, ਉਹਨਾਂ ਦੇ ਵਿੱਚੋਂ 5 ਸੀਟਾਂ ਜਿਹੜੀਆਂ ਹੈਗੀਆਂ ਨੇ ਉਹ ਰੈੱਡ ਸਟੇਟਾਂ ਦੇ ਵਿੱਚ ਟੈਕਸਸ ਗੇਨਡ ਸੀਟਸ ਐਂਡ ਨਿਊਯਾਰਕ ਲੋਸਟ ਥੈਮ ਯੈਪ 2 ਫਲੋਰਿਡਾ ਗੇਨਡ 1 ਨਾਰਥ ਕੈਰੋਲਾਇਨਾ ਮੋਂਟੈਨਾ ਦੇ ਗੇਨਡ ਇਟ। ਬਲੂ ਸਟੇਟ ਜਿਹੜੀਆਂ ਹੈਗੀਆਂ ਨੇ ਇਹਦੇ ਨਾਲ ਕੱਲਾ ਇਲੈਕਟ੍ਰੋਲ ਕਾਲਜ ਤੇ ਵੀ ਫਰਕ ਪੈਣਾ ਜਿਹੜਾ 2024 ਦਾ, ਉਹਨਾਂ 3 ਇਲੈਕਟ੍ਰੋਲ ਜਿਹੜੇ ਕਾਲਜ ਹੈਗੇ ਨੇ ਦੇ ਸ਼ਿਫਟਡ। ਸੋ ਇਹਦੇ ਵਿੱਚ ਜਿਹੜੇ ਲੋਕੀ ਮੂਵ ਕਿਉਂ ਹੋ ਰਹੇ ਨੇ ਉਹ ਡੈਮੋਕ੍ਰੇਟ ਦੀ ਗਲਤ ਪਾਲਿਸੀਜ਼ ਕਰਕੇ ਮੂਵ ਹੋ ਰਹੇ ਨੇ। ਜਿਹੜੀਆਂ ਸਟੇਟਾਂ ਨੇ ਸੀਟਾਂ ਲੂਜ਼ ਕੀਤੀਆਂ ਨੇ ਉੱਥੇ ਐਵਰੇਜ ਨਾਲੋਂ 2% ਟੈਕਸ ਬਰਡਨ, ਟੋਟਲ ਟੈਕਸ ਬਰਡਨ, ਇਨਕਮ ਟੈਕਸ, ਸੇਲਸ ਟੈਕਸ, ਸਟੇਟ ਟੈਕਸ ਆਲ ਟੁਗੈਦਰ 2% ਅਮੈਰੀਕਨ ਐਵਰੇਜ ਨਾਲੋਂ ਜ਼ਿਆਦਾ ਆ। ਅਤੇ ਜਿਹੜੀਆਂ ਸੀਟਾਂ ਗੇਨ ਕਰ ਰਹੀਆਂ ਟੈਕਸਿਸ, ਫਲੋਰਿਡਾ, ਮੋਂਟੈਨਾ, ਉਹਨਾਂ ਦੇ ਵਿੱਚ ਐਵਰੇਜ ਨਾਲੋਂ ਘੱਟ ਬਰਡਨ ਹੈ। ਸੋ ਜਿਹੜੀਆਂ ਰਿਪਬਲਿਕਨ ਪਾਰਟੀ ਦੀਆਂ ਪਾਲਿਸੀਜ਼ ਨੇ ਨਿਊਯਾਰਕ ਇਨ ਬਲੂ ਸਟੇਟਾਂ ਦੇ ਵਿੱਚ ਬੰਦਾ ਅਫੋਰਡ ਨਹੀਂ ਕਰ ਸਕਦਾ ਰਹਿਣਾ, ਸੋ ਉਹ ਮਾਈਗ੍ਰੇਟ ਹੋ ਰਹੇ ਹੈ ਰੈੱਡ ਸਟੇਟਾਂ ਦੇ ਵਿੱਚ ਜਿੱਥੇ ਉਹਨਾਂ ਨੂੰ ਮਤਲਬ ਸਸਤੀਆਂ ਕੋਸਟ ਆਫ ਲਿਵਿੰਗ ਮਿਲਦੀ ਹੈ। ਬਟ ਇਨ ਸਟੇਟਾਂ ਦੇ ਵਿੱਚ ਅਫਕੋਰਸ ਵੈਲਫੇਅਰ ਡਿਪੈਂਡੈਂਸੀ ਵੀ ਜ਼ਿਆਦਾ ਹੈਗੀ। ਯੂ ਨੋ, ਡੂ ਯੂ ਥਿੰਕ ਇਟਸ ਇਨਫ ਕਿ ਸਿਰਫ ਪੋਲਿਸੀਜ਼ ਹੀ ਲੋਕਾਂ ਨੂੰ ਇੱਕ ਪਾਸੇ ਦੂਜੇ ਪਾਸੇ ਮੂਵ ਕਰ ਰਹੀਆਂ, ਹੋਰ ਕੋਈ ਫੈਕਟਰਸ ਨਹੀਂ ਉਹਦੇ ਵਿੱਚ ਇਨਵੋਲਵ ਹੁੰਦੇ? ਹੋਰ ਫੈਕਟਰ ਵੀ ਹਮੇਸ਼ਾ ਹੁੰਦੇ ਆ ਪਰ ਪੋਲਿਸੀਜ਼ ਮੇਨ ਆ। ਜਿਵੇਂ ਤੁਸੀਂ ਕੈਲੀਫੋਰਨੀਆ ਨੇ ਸੀਟ ਲੂਜ਼ ਕੀਤੀ ਆ, ਉਹਦੀ ਤੁਸੀਂ ਵਧੀਆ ਉਦਾਹਰਣ ਲੈ ਲਓ। ਕੈਲੀਫੋਰਨੀਆ ਦੇ ਵਿੱਚ ਬਿਗੇਸਟ ਇਕਾਨਮੀ ਹੈਗੀ ਆ ਅਮਰੀਕਾ ਦੇ ਵਿੱਚ, ਰਾਈਟ, ਪਾਪੂਲੇਸ਼ਨ ਵੀ ਆ ਅਤੇ ਬਿਗੇਸਟ ਇਕਾਨਮੀ ਵੀ ਆ। ਉੱਥੇ ਜਿਹੜਾ ਵਰਕ ਫੋਰਸ ਆ ਤਕਰੀਬਨ 17 ਮਿਲੀਅਨ ਲੋਕੀ ਉੱਥੇ ਕੰਮ ਕਰਦੇ ਨੇ, ਅਤੇ ਉਹਨਾਂ ਦੇ ਵਿੱਚੋਂ ਈਵਨ ਪਰਸੋਂ CNN ਦੀ ਡੈਨਾ ਵੈਸ ਜਿਹੜੀ ਉੱਥੋਂ ਗਵਰਨਰ ਦੀ ਜਿਹੜੀ ਰੀਕਾਲ ਇਲੈਕਸ਼ਨ ਦੇ ਵਿੱਚ ਜੈਨੀਫਰ ਖੜ ਰਹੀ ਆ ਉਹਦੀ ਇੰਟਰਵਿਊ ਕਰ ਰਹੀ ਸੀ, ਉਹਦੇ ਵਿੱਚ ਡੈਨਾ ਵੈਸ ਦੀ ਸਟੇਟਮੈਂਟ ਸੀ ਕਿ ਕੈਲੀਫੋਰਨੀਆ ਦੇ ਵਿੱਚ 1.7 ਮਿਲੀਅਨ ਅਨਡਾਕੂਮੈਂਟਡ ਕੰਮ ਲੋਕੀ ਕਰਦੇ ਨੇ। ਅਗਰ ਐਜ਼ ਏ ਇੰਪਲਾਇਰ, ਮੈਂ ਇੱਕ ਸਮਾਲ ਇੰਪਲਾਇਰ ਹੈਗਾ ਵਾਂ, ਅਤੇ ਅਗਰ ਮੈਂ ਕਿਸੇ ਨੂੰ ਅਨਡਾਕੂਮੈਂਟ ਨੂੰ ਹਾਇਰ ਕਰਦਾ ਅਤੇ ਪਹਿਲੇ ਅਫੈਂਸ 'ਤੇ ਮੈਨੂੰ 3,000 ਦਾ ਜੁਰਮਾਨਾ ਅਤੇ 6 ਮਹੀਨੇ ਦੀ ਜੇਲ੍ਹ ਹੈ, ਪਰ ਉਹ 1.7 ਮਿਲੀਅਨ ਕਿਵੇਂ ਕਰ ਰਹੇ ਨੇ? ਉਹਦੇ ਨਾਲ ਜਿਹੜਾ ਸਟੇਟ ਦਾ ਰੈਵਨਿਊ, ਸਟੇਟ ਦਾ ਰੈਵਨਿਊ ਨੂੰ ਵਧਾਉਣ ਲਈ ਉਹਨਾਂ ਨੇ ਵਧੀਆ ਲੱਗਿਆ ਟੈਕਸ ਵਧਾ ਦਿਓ, ਟੈਕਸ ਵਧਾ ਦਿਓ। ਪਰ ਤੁਸੀਂ ਅਸਮਿਤਾ ਜੀ 1.7 ਜੇ $500 ਵੀ ਵੀਕ ਦਾ ਕਮਾਉਣ ਤੇ ਸਰਕਾਰ ਨੂੰ ਪੇਰੋਲ ਟੈਕਸ 78 ਬਿਲੀਅਨ ਬਣ ਜਾਂਦਾ ਸਾਲ ਦਾ। ਸੋ ਇਹ ਪਾਲਿਸੀ ਜਿਹੜੀਆਂ ਹੈਗੀਆਂ ਨੇ, ਦੈਟਸ ਦਾ ਬਿਗਰ ਫੈਕਟਰ, ਕਿਉਂਕਿ ਲੋਕੀ ਚਾਹੁੰਦੇ ਨੇ ਰਹਿਣਾ ਜਿੱਥੇ ਫਰੀਡਮ ਹੋਵੇ। ਦੂਸਰੀ ਗੱਲ, ਫਰੀਡਮ ਜਿਹੜੀ ਡੈਮੋਕ੍ਰੇਟ ਪਾਰਟੀ ਹੈਗੀ ਉਹ ਟੂ ਮੱਚ ਜਿਹੜੀ ਹੈਗੀ ਹੈ ਗਵਰਨਮੈਂਟ ਨੂੰ ਵੱਡਾ ਕਰਕੇ। ਆ ਜੋਬ ਨੰਬਰਸ ਆਏ ਨੇ, ਟੋਟਲ 2,26,000 ਜੋਬਸ ਐਡ ਹੁੰਦੀਆਂ ਤੇ ਉਹਦੇ ਵਿੱਚੋਂ 39,000 ਸਰਕਾਰੀ ਜੋਬਾਂ ਵੱਧਦੀਆਂ ਨੇ ਜੀ। ਇੰਨੀ ਸਾਨੂੰ ਗਵਰਨਮੈਂਟ ਦੀ ਲੋੜ ਨਹੀਂ। ਇਹ ਤਾਂ ਦਵਿੰਦਰ ਜੀ, ਇਹਦੇ ਤਾਂ ਮਤਲਬ ਪੂਰੇ ਮੁੱਦੇ ਦੀ ਸੀਰੀਜ਼ ਹੋ ਸਕਦੀ ਹੈ, ਗਵਰਨਮੈਂਟ ਕਿੰਨੀ ਕੁ ਵੱਡੀ ਅਤੇ ਕਿੰਨੀ ਕੁ ਛੋਟੀ ਹੋਣੀ ਚਾਹੀਦੀ ਹੈ। ਬਟ ਇਨ ਐਨੀ ਕੇਸ, ਇਟ ਵਾਜ਼ ਅ ਪਲੈਜ਼ਰ ਟਾਕਿੰਗ ਟੂ ਯੂ, ਥੈਂਕ ਯੂ ਸੋ ਮਚ। ਤੁਸੀਂ ਸਾਨੂੰ ਇੰਨੀ ਵਧੀਆ ਜਾਣਕਾਰੀ ਸਾਡੇ ਨਾਲ ਸ਼ੇਅਰ ਕੀਤੀ, ਕਾਫੀ ਸਾਰੇ ਨੰਬਰਸ, ਕਾਫੀ ਸਾਰੇ ਫੈਕਟਸ, ਐਂਡ ਐਪਰੀਸ਼ੀਏਟ ਦੈਨ ਅਫਕੋਰਸ ਆਪਣੇ ਓਪੀਨੀਅਨ ਵੀ ਸਾਡੇ ਨਾਲ ਇੱਥੇ ਰੱਖੇ ਕਿ ਰਿਪਬਲਿਕਨ ਪਾਰਟੀ ਦਾ ਆਖਿਰਕਾਰ ਫਿਊਚਰ ਹੈਗਾ ਕੀ, ਅਤੇ ਕਿੰਨੇ ਕੁ ਵੱਡਾ ਰੋਲ ਉਹਦੇ ਵਿੱਚ ਪ੍ਰੈਜੀਡੈਂਟ ਟਰੰਪ ਪਲੇ ਕਰ ਸਕਦੇ ਆ ਕਰਨਗੇ। ਇਨ ਐਨੀ ਕੇਸ, ਦਵਿੰਦਰ ਸਿੰਘ ਜੀ ਫਰੋਮ ਵਰਜੀਨੀਆ, ਅਪਰੀਸ਼ੀਏਟ ਯੋਰ ਟਾਈਮ, ਹੈਵ ਅ ਗੁੱਡ ਰੈਸਟ ਆਫ ਯੋਰ ਈਵਨਿੰਗ, ਸਤਿ ਸ੍ਰੀ ਅਕਾਲ। ਅਤੇ ਇੱਥੇ ਇੱਕ ਹੋਰ ਛੋਟੀ ਜਿਹੀ ਬ੍ਰੇਕ ਰੁਕਦੇ ਹਾਂ। ਕਾਲਰ, ਤੁਸੀਂ ਕਿਤੇ ਨਾ ਜਾਓ, ਤੁਹਾਡੇ ਵਿਚਾਰ ਵੀ ਸੁਣਾਂਗੇ ਬ੍ਰੇਕ ਤੋਂ ਉਸ ਪਾਰ। ਬ੍ਰੇਕ ਤੋਂ ਬਾਅਦ ਸਾਰਿਆਂ ਦਾ ਸਵਾਗਤ। ਸਮਾਂ ਸਾਡੇ ਕੋਲ ਜ਼ਿਆਦਾ ਨਹੀਂ ਰਹਿ ਗਿਆ, ਬਟ ਮੈਂ ਤੁਹਾਡੀ ਕੁਝ ਕਾਲ ਲੈਣਾ ਚਾਹੁੰਦੀ ਹਾਂ। ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸੁਨੀਤਾ ਜੀ। ਸਤਿ ਸ਼੍ਰੀ ਅਕਾਲ ਜੀ, ਦੱਸੋ। ਇਹਨਾਂ ਨੇ, ਮੈਂ ਇਹਨੂੰ ਪੁੱਛਣਾ ਸੀ, ਇਹਨਾਂ ਨੂੰ ਚਲੇ ਗਏ ਹੈਗੇ ਤੁਹਾਡੇ? ਨਹੀਂ, ਗੈਸਟ ਸਾਡੇ ਨਾਲ ਨਹੀਂ ਜੁੜੇ ਹੋਏ, ਤੁਹਾਡੇ ਕੋਲ ਮਿੰਟ ਹੈਗਾ ਸਮਾਂ। ਅੱਛਾ ਜੀ, ਮੈਂ ਇਹ ਕਹਿਣਾ ਸੀ ਕਿ ਮੈਕਾਰਥੀ ਸੈਕਿੰਡ ਹੈਗਾ ਰਿਪਬਲਿਕਨ, ਉਹਨੇ ਪਹਿਲਾਂ ਸਟੇਟਮੈਂਟ ਦਿੱਤੀ ਸੀ ਕਿ ਇਲੈਕਸ਼ਨਾਂ ਬਾਰੇ ਕਿ ਜਿਹੜੀ ਸਟੋਲਨ ਕਹਿ ਰਿਹਾ ਟਰੰਪ ਇਹ ਗਲਤ ਹੈਗਾ, ਔਰ 6 ਜਨਵਰੀ ਦਾ ਰਾਇਟਸ ਹੈ, ਉਹਨੇ ਉਹਦੇ ਵਿੱਚ ਵੀ ਉਹਨੇ ਕਿਹਾ ਸੀ ਕਿ ਟਰੰਪ ਨੂੰ ਉਹਦੇ ਵਾਸਤੇ ਮਾਫ਼ੀ ਮੰਗਣੀ ਚਾਹੀਦੀ ਹੈ, ਅਤੇ ਇੱਕਦਮ ਉਹਨੇ ਚੇਂਜ ਕਰ ਲਿਆ ਆਪਣਾ ਟੋਨ। ਮੈਨੂੰ ਜਿਸ ਤੱਕ ਲੱਗਦਾ ਕਿ ਰਿਪਬਲਿਕਨ ਦੀ ਪਾਰਟੀ ਦੇ ਵਿੱਚ ਵੀ 2 ਫਾੜ ਆ ਜਾਣੇ ਆ ਜਲਦੀ। ਅਜੇ ਤੱਕ ਤਾਂ ਟਰੰਪ ਦਾ ਕਾਫੀ ਜ਼ੋਰ ਹੈ, ਲੋਕੀ ਉਹਨਾਂ ਫੇਸ ਨਹੀਂ ਕਰ ਪਾ ਰਹੇ, ਤੇ ਮੈਂ ਹੀ ਇਹਨਾਂ ਨੂੰ ਪੁੱਛਣਾ ਸੀ ਕਿ ਇਹਨਾਂ ਦਾ ਕੀ ਵਿਚਾਰ ਹੈ। ਮਾਇਨੋਰਿਟੀ ਦੇ ਵਿੱਚ ਸਿਰਫ ਥੋੜੇ ਗਿਣੇ ਚੁਣੇ ਹੈਗੇ ਮਾਇਨੋਰਿਟੀ, ਬਾਕੀ ਸਾਰੀ ਵਾਈਟ ਹੈਗੀ ਹੈ ਰਿਪਬਲਿਕਨ ਪਾਰਟੀ ਜੀ ਜੀ। ਮਤਲਬ ਇਹੀ ਮੈਂ ਆਪਣਾ ਵਿਊਜ਼ ਦੇਣਾ ਚਾਹ ਰਹੀ। ਥੈਂਕ ਯੂ ਸੋ ਮਚ, ਤੁਸੀਂ ਇਹ ਸਾਡੇ ਨਾਲ ਸ਼ੇਅਰ ਕੀਤੀ। ਕੈਵਿਨ ਮਕਾਰਥੀ, ਜਿਹਦੇ ਬਾਰੇ ਕਾਲਰ ਨੇ ਮੈਂਸ਼ਨ ਕੀਤਾ, ਉਹਨਾਂ ਦਾ ਅੱਜ ਹੀ ਬਿਆਨ ਆਇਆ, ਇਹਨਾਂ ਨੇ ਹੀ
ਲਿਜ਼ ਚੇਨੀ ਦੀ ਇੰਡੋਰਸਮੈਂਟ ਰਿਪਲੇਸਮੈਂਟ ਨੂੰ ਇੰਡੋਰਸ ਕੀਤਾ ਸੋ ਇਹੀ ਉਹੀ ਕੈਵਿਨ ਮਖਾਰਤੀ ਹੈ ਜਿਨ੍ਹਾਂ ਨੇ ਕੁਛ ਹਫ਼ਤਿਆਂ ਪਹਿਲੇ ਕਿਹਾ ਸੀ ਕਿ ਸਿਲੈਕਸ਼ਨ ਦੀ ਸਾਰੀ ਯੂਨੋ ਫਰੋਡ ਚੀਜ਼ ਨੂੰ ਲੈ ਕੇ ਸਾਨੂੰ ਹੋਰ ਗੱਲ ਨਹੀਂ ਕਰਨੀ ਚਾਹੀਦੀ ਵੀ ਸ਼ੁਡ ਮੂਵ ਆਨ ਅਤੇ ਉਹੀ ਕੈਵਿਨ ਮਖਾਰਤੀ ਅੱਜ ਕਹਿ ਰਿਹਾ ਕਿ ਲਿਜ਼ ਚੇਨੀ ਨੇ ਇਹ ਗੱਲ ਕੀਤੀ ਅਤੇ ਉਹਨੂੰ ਕੱਢੋ ਇਹਨਾਂ ਨੇ ਕੇਸ ਇਹ ਸਾਡਾ ਅੱਜ ਪ੍ਰੋਗਰਾਮ ਸੀਗਾ ਇਹਨੂੰ ਲੈ ਕੇ ਤੁਹਾਡੇ ਕੋਈ ਕੁਐਸਚਨਸ ਕੋਮੈਂਟਸ ਕੰਸਰਨਸ ਸਾਡੇ ਲਈ ਸਾਡੇ ਗੈਸਟ ਲਈ ਤੁਸੀਂ ਜ਼ਰੂਰ ਸਾਨੂੰ ਲਿਖ ਸਕਦੇ ਹੋ info@justbroadcasting.com ashmita@justbroadcasting.com ਹੁਣ ਮੈਨੂੰ ਦਿਓ ਇਜਾਜ਼ਤ ਸਤਿ ਸ਼੍ਰੀ ਅਕਾਲ